कैट पंजाबी वेख रहे सारे दर्शकों नूं शहरी दत्ता दी प्यार भरी नमस्ते सत श्री अकाल वेलकम टू सांझ दिलां दी। की हाल है, सारे ठीक ठाक हो? ठीक ठाक ही होवोंगे। एक घंटे का समा जो वध के 15 मिनट ज़्यादा जो हो गया, पता है ना वैसे कि हुण सांझ दिलां दी प्रोग्राम दुपहरे 2:30 तों लैके 4:15 बजे तक तुसीं वेख सकते हो और कर सकते हो अपने दिल की गल। भाई वेखो, भावें मेरी सगी भरजाई भरा कोई भी होवे, मैं सारियां नूं इही बेनती करना चाहती हाँ कि प्रोग्राम का जो समा वध्या हैगा तो प्लीज़ टाइम का भी तुसी ख्याल करो। मैनू बहुत दुख होंदा है जदों बुजुर्ग फोन करके कहंदे आ कि शहरी असीं पता नहीं किन्ने समय तो तैनू फोन मिला रहे सीगे पर फोन नहीं मिलता। जी मैं की हैगी हाँ, तुसी अपनी गल पुछनी हैगी है और मैं तुहाडी गल का जवाब एक पुल बन के किसी दे किसी की सलाह तो किसी तो पुछ के फिर तुहाडे तक पहुँचाना होंदा है। सो इस दे चलदे अज जो मैं कल तुहानू टॉपिक दे गई सीगी, याद हैगा जे की विषय दिता सीगा कल मैं तुहानू? भाई विषय तो रोज़ की जिंदगी तो ही निकलते हैगे आ, कोई ऐ तो है नहीं कि असी कोई किताब लिख रहे हैं तो उस दे विच असी कोई नवी कारीगरी कर रहे हैं तो बहुत वड्डी असियां किताबां लिख लिख भर दित्तियां तो अज असी कोई प्रोफेसर बन के नवी गल करांगे। बिल्कुल नहीं, आम जिंदगी दियां आम गल्लां और अपना जिहड़ा शो जिस दे राहीं असी सारे इकट्ठे बैठते हैगे हाँ। सो मैं जरिया गेट पंजाबी TV दे राहीं तुसी मेरे तक इस फोन दे राही लाइव प्रोग्राम दे राही अपनी आवाज़ पहुँचा सकते हो। आवाज़ पहुँचा के होएगा कि तुसी गल कर दिती, मैं गल सुन लीती, हुण होएगा कि जेड़े लोग बैठे हुए आ उन्हां दे कन्नां च कोई गल पएगी, कोई सुझाव, कोई सलाह, कोई मतलब की गल उन्हां नूं समझ विच आएगी, फिर उस गल ते अमल करनगे। ना भी करन अमल फिर की होएगा, किते ना किते उन्हां दा दिल और दिमाग उन्हां नूं इह गल जरूर कहेगा भाई फलां फलां चैनल ते फलां शो सीगा उत्थे इह गल हो रही सीगी, क्यों ना आपां इस गल ते थोड़ा जिहा अमल करके वेखीए। सो साडा मकसद हो गया जी पूरा, जदों किसी ने गल समझी, जदों किसी ने गल सोची और उसते अमल करन बारे सोचा, हो गया शो पूरा सक्सैसफुल। होर की चाहिदा हुंदा तुहानू? कोई तुसी संत महात्मा दे बन नहीं जाओगे कि TV ते प्रोग्राम कर रहे हैगे हो, लोकी तुहानू फॉलो करन लग गए ते पता नहीं कोई चमत्कार हो रहा। चमत्कार नहीं होएगा, पर हाँ परिवार का कोई भी मैंबर, कोई भी बच्चा, बुजुर्ग, कोई सस नूं, कोई ननान भरजाई, किसी दे विच कोई रिश्ता नज़दीक आ जाए, एक दूजे दे नाल जुड़ जाए, एक दूजे दे नाल प्यार वध जाए, इज्जत वध जाए, विश्वास वध जाए, फिर मेरे ख्याल तो जो है कुछ होर सोचन की जरूरत नहीं हैगी है, फिर कामयाबी ही कामयाबी है। पर एहो जी गल सोचते ने बहुत घट लोग जिन्हां दे अपने मन दे विच हुंदा है ना कि इधर की गल कितें होर कर दी, कुछ होर कह दिता, फलां फलां कोई मकसद होंदे आ, जिवें कि पार्टीबाजी होंदी है, जिवें कि पॉलिटिशियंस होंदे आ दूजी पार्टी दे लई, जदों मेरी पार्टी जब आएगी जी इसमें सत्ता में आएगी तो मैं कुछ और बन जाऊँगा। सो इस तरह दियां गल्लां होंदियां ने जदों पॉलिटिक्स दे विच लोकी इनवॉल्व होंदे ने। सो आम साफ सुथरी गल्लां दे लई इह तुहाडा साफ सुथरा परिवारिक शो जिस नूं कि मैं तुहाडी सेवा दे विच, इह सेवा हैगी है क्योंकि जदों मैनूं पंजाबी दे बोलण दे विच गलतियां हो जांदियां ने और तुसीं उस तों नज़रअंदाज़ कर दिंदे तो फिर मैनूं लगदा है कि शहरी तेरा शो हो गया सफल। लो जी 3:45 तक यानी कि 4:15 बजे तक तुसीं इस लाइव शो दे राहीं जुड़ सकते हो मेरे नाल। और अज दा विषय दोस्तों, जिंदगी दे विच बहुत कुछ असी कमाने आ, खाने आ, माँ प्यो दी साडे सिर ते मेहर हुंदी है, रब दा हत्थ हुंदा है, बहुत कुछ हुंदा है ते जिंदगी चलदी जांदी है। इत्थे गोरियां दा की रिवाज़ है? इन्हां दे रिवाज़ हैगा कि कमाओ खाओ बस, कोई मतलब नहीं हैगा होर। बड़े गोरे विरले हुंदे आ जिन्हां दे ना खानदानी बड़ा पैसा, जमीना बड़ा बहुत कुछ हैगा, कोई खास कम्यूनिटीज़ हैगियां जिहड़ी एक दूजे नूं सपोर्ट करदियां। सो उन्हां नूं बचत दी जरूरत नहीं पैंदी। बचत यानी कि सेविंग, सेविंग यानी कि साड़ी रोज़मर्रा की जिंदगी जिस दे विच असी खा पी के नवे कपड़े लैने, बच्चों नूं स्कूल भेजते हैं, कारां गड्डियां मकान बहुत कुछ साडे कोल जिहड़ा वो लैन देन साडा चलता रहिंदा, साडी क्रैडिट कार्ड, साडी मॉर्गेज, साडी इंश्योरेंस, हैल्थ इंश्योरेंस, पता नहीं की कुछ। इस दे विच आमदन जिन्नी क हैगी है उस आमदन दे विच कई बारी असी सोचते हैं जो आ गया सो ठीक हैगा, जे कुछ थोड़ा बहुत बचत हो जाएगी तो देख लांगे महीने दे आखिर दे विच, नहीं भी बचत होई तो गल मुक गई। फिर तुसी इंतज़ार करते हो कि जे पैसे दी जरूरत हैगी है तो किसी तो मंग लवो, जदों मंगन लगते हो तो भी 10 बारी सोचते हो, पर उस वक्त बजाए कि तुसी अपना रिश्ता किसी दे नाल खराब करो तुसी थोड़ी बहुत बचत करते हो।
ਹੁਣ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈਗੀ ਹੈ, ਮੁੰਡਾ ਕੁੜੀ ਸਕੂਲ ਪੜ੍ਹਦੇ ਆ, ਕਾਲਜ ਪੜ੍ਹਦੇ ਆ, ਕਹਿੰਦੇ ਜੀ ਅਸੀਂ ਵਿਆਹ ਕਰਾਉਣਾ ਹੈਗਾ, ਤੁਸੀਂ ਵਿਆਹ ਕਰਾ ਦਿੱਤਾ, ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਕੁਝ ਨਹੀਂ ਪਤਾ। ਸੋ ਇਹ ਕੁਝ ਸਿੱਖਿਆਵਾਂ ਅਸੀਂ ਚਾਹੁੰਦੇ ਹਾਂ ਕਿ ਅੱਜ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਸ਼ਾਮਿਲ ਨਹੀਂ ਕੀਤੀਆਂ, ਭਾਈ ਜੇਕਰ ਤੁਸੀਂ ਕਰਦੇ ਹੋ ਬੱਚਤ, ਫਿਰ ਤਾਂ ਤੁਸੀਂ ਦੱਸੋ ਸਾਨੂੰ ਖੁੱਲ੍ਹ ਕੇ ਵੀ ਹਾਂ ਸ਼ੈਰੀ ਅਸੀਂ ਬੱਚਤ ਕਰਦੇ ਹਾਂ, ਸਾਨੂੰ ਪੈਸੇ ਇਸ ਤਰੀਕੇ ਨਾਲ ਬਚਦੇ ਹੈਗੇ ਆ, ਅਸੀਂ ਐਵੇਂ ਐਵੇਂ ਕਰਕੇ ਆਪਣਾ ਜੋ ਵੀ ਹੈ ਬਜਟ ਬਣਾਉਂਦੇ ਹਾਂ ਜਾਂ ਜਿਵੇਂ ਵੀ ਹੈ। ਪਰ ਜੇਕਰ ਬਚਤ ਕਰਨ ਦੇ ਕੁਝ ਤਰੀਕੇ ਤੁਸੀਂ ਸਾਡੇ ਨਾਲ ਸ਼ੇਅਰ ਕਰੋਗੇ ਤੇ ਅੱਜ ਜੋ ਪਰਿਵਾਰ ਜੋ ਫੈਮਿਲੀ ਸਾਡੇ ਨਾਲ ਪ੍ਰੋਗਰਾਮ ਵੇਖ ਰਹੀਆਂ ਨੇ ਉਹਨਾਂ ਨੂੰ ਬਹੁਤ ਹੈਲਪ ਹੋਏਗੀ ਔਰ ਮੈਨੂੰ ਵੀ ਬਹੁਤ ਹੈਲਪ ਹੋਏਗੀ। ਕੀ ਉਹ ਛੋਟੀ ਛੋਟੀ ਬਚਤ ਹੈ, ਸੇਵਿੰਗ ਹੈਗੀ ਹੈ ਜਿਹੜੀ ਕਿ ਤੁਸੀਂ ਰੋਜ਼ਮਰ੍ਹਾ ਦੀ ਜ਼ਿੰਦਗੀ ਦੇ ਵਿੱਚ ਕਰਦੇ ਹੋ, ਔਰ ਕੀ ਤੁਹਾਨੂੰ ਲੱਗਦਾ ਕਿ ਬਚਤ ਕਰਨੀ ਜ਼ਰੂਰੀ ਹੈ? ਮੈਨੂੰ ਲੱਗਦਾ ਕਿ ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਨੇ ਸਾਨੂੰ ਮਤਲਬ ਜਿਹੜੇ ਕਿ ਇੰਡੀਆ ਤੋਂ ਆਏ ਹੈਗੇ ਆ, ਉਹ ਕਿਤੇ ਨਾ ਕਿਤੇ ਤਾਂ ਉਹਨਾਂ ਦੇ ਕੋਲ ਸੇਵਿੰਗ ਹੁੰਦੀ ਹੈ, ਜ਼ਮੀਨ ਸੇਵ ਕਰ ਲੈਂਦੇ ਆ, ਪਲਾਟ ਖਰੀਦ ਕੇ ਰੱਖ ਲੈਂਦੇ ਆ, ਮਿਊਚੁਅਲ ਫੰਡ ਦੇ ਵਿੱਚ ਪੈਸੇ ਇਨਵੈਸਟ ਕਰ ਦਿੰਦੇ ਨੇ, ਕੋਈ FDAਂ ਕਰਾ ਦਿੰਦੇ ਆ ਜਿਹੜੀਆਂ ਕਿ ਡਬਲ ਹੋ ਜਾਂਦੀਆਂ ਕੁਝ ਸਾਲਾਂ ਤੋਂ ਬਾਅਦ। ਸੋ ਕੀ ਉਹ ਤਰੀਕੇ ਨੇ ਛੋਟੇ ਛੋਟੇ ਘਰ ਦੇ ਵਿੱਚ ਸ਼ੁਰੂ ਹੋ ਕੇ ਜਿਹੜੀ ਕਿ ਛੋਟੀ ਬਜਟ ਤੋਂ ਵੱਡੀ ਬਚਤ ਹੋ ਸਕਦੀ ਹੈ? ਸੋ ਪਿਆਰੇ ਦਰਸ਼ਕੋ, ਫੋਨ ਕਰਕੇ ਦੱਸੋ ਕਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਵਿੱਚ ਸੇਵਿੰਗ ਕਰ ਸਕਦੇ ਹਾਂ ਔਰ ਕਿਸ ਤਰ੍ਹਾਂ ਤੁਸੀਂ ਸੇਵਿੰਗ ਕਰਦੇ ਹੋ। ਕੋਈ ਝੂਠੀ ਮੁੱਠੀ ਕਾਲ ਕਰਕੇ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਕਿ ਅਸੀਂ ਇੰਨੇ ਇੰਨੇ ਸਾਰੇ ਪੈਸੇ ਸੇਵ ਕਰ ਲਿੱਤੇ ਆ, ਜ਼ਰਾ ਸੱਚੀ ਦੱਸਣਾ ਕਿ ਕਿਵੇਂ ਅਸੀਂ ਪੈਸਾ ਬਚਾ ਸਕਦੇ ਹਾਂ, ਮਹਿੰਗਾਈ ਬਹੁਤ ਹੋ ਗਈ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸ਼ੈਰੀ ਜੀ। ਹਾਂਜੀ, ਕੀ ਹਾਲ ਹੈ ਜੀ? ਬਸ ਵਧੀਆ ਜੀ, ਬਹੁਤ ਵਧੀਆ ਜੀ। ਕੱਲ ਬਹੁਤ ਸੋਹਣੇ ਲੱਗਦੇ ਸੀ ਤੁਸੀਂ। ਅੱਛਾ ਜੀ, ਥੈਂਕ ਯੂ। ਹਾਂਜੀ, ਸੋ ਬੰਦਾ ਮਤਲਬ ਅੱਜ ਜੇ ਪ੍ਰੋਗਰਾਮ ਸ਼ੋਅ ਕਰ ਰਹੇ ਤੇ ਉਹ ਟੈਨਸ਼ਨ ਹੀ ਚ ਆ ਜੇ, ਹਾਏ ਅੱਜ ਕੀ ਹੋਇਆ। ਅੱਜ ਤੇ ਵੇਖੋ ਤੁਸੀਂ ਹੁਣ ਕੀ ਦੱਸਦੇ ਜੇ ਸਾਨੂੰ। ਹਾਂਜੀ ਦੱਸੋ, ਤੁਸੀਂ ਪ੍ਰੋਗਰਾਮ ਸੁਣ ਨਹੀਂ ਰਹੇ? ਮੈਂ ਸੁਣ ਰਹੀ ਹਾਂ। ਹਾਂਜੀ ਦੱਸੋ ਫਿਰ। ਤੇ ਮੈਂ ਤੁਹਾਨੂੰ ਅਜੇ ਵੀ ਦੱਸਣਾ ਸੀ ਕਿ ਅੱਜ ਮੇਰਾ ਬੇਟਾ ਤੇ ਮੇਰੀ ਬਹੂ ਇੰਡੀਆ ਤਾਂ ਅੱਜ ਉਹਨਾਂ ਦੀ ਐਨੀਵਰਸਰੀ ਹੈ। ਅੱਛਾ ਜੀ, ਬਈ ਜਿਨ੍ਹਾਂ ਦੀ ਐਨੀਵਰਸਰੀ ਹੈਗੀ ਬਹੁਤ ਬਹੁਤ ਮੁਬਾਰਕਾਂ। ਕੀ ਨਾਮ ਹੈ ਤੁਹਾਡੇ ਬੇਟਾ ਤੇ ਤੁਹਾਡੀ ਬਹੂ ਦਾ? ਬਹੁ ਦਾ ਨਾਮ ਮਨਜੀਤ ਹੈ, ਬੇਟੇ ਦਾ ਨਾਮ ਹਰਕ੍ਰਿਸ਼ਨ ਹੈ। ਵਾਹ ਜੀ ਵਾਹ, ਬਈ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡਾ। ਜਿੰਨਾ ਚਿਰ ਅਸੀਂ ਸ਼ੋਅ ਨਾ ਵੇਖ ਲਈਏ ਉਹਨਾਂ ਦੇ, ਸਾਨੂੰ ਮੈਂ ਤਾਂ ਸਾਰੇ ਕੰਮ ਛੱਡ ਕੇ ਬਹਿ ਜਾਂਦੀ ਹਾਂ। ਵੀ ਮੇਰੇ ਰੱਬਾ, ਜਿੱਦਾਂ ਮੇਰੀ ਕਾਲ ਲੱਗੇ ਠੀਕ ਹੈ, ਨਹੀਂ ਲੱਗੇ ਤਾਂ ਬਸ ਸਾਰਿਆਂ ਨੂੰ ਪਤਾ ਵੀ ਅੱਜ ਇਹਨੇ ਇਹਨੂੰ ਹੋਰ ਘਰ ਕੋਈ ਫੋਨ ਨਹੀਂ ਕਰਨਾ ਕਿਉਂਕਿ ਹੁਣ ਸ਼ੈਰੀ ਦਾ ਵੇਖਦੀ ਹੋਣੀ ਮੰਮੀ। ਸੋ ਨਾਈਸ, ਥੈਂਕ ਯੂ ਸੋ ਮੱਚ, ਥੈਂਕ ਯੂ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ। ਕਿੰਨਵੀਂ ਐਨੀਵਰਸਰੀ ਮਨਾ ਰਹੇ ਨੇ? 12ਵੀਂ ਦੇ 12ਵੀਂ ਐਨੀਵਰਸਰੀ ਹੈ। ਵਾਹ ਜੀ ਵਾਹ, ਚਲੋ ਜੀ ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ, ਵਸਦੇ ਰਸਦੇ ਰਹਿਣ, ਬਹੁਤ ਚੰਗਾ ਉਹਨਾਂ ਦੀ ਹੋਰ ਮੈਰਿਟ ਲਾਈਫ ਬਹੁਤ ਚੰਗੀ ਹੋਵੇ। ਹੁਣ ਵਾਪਸ ਆਉਣਾ ਉਹਨਾਂ ਨੇ ਐਤਕੀ ਛੁੱਟੀਆਂ ਦੇ ਵਿੱਚ, ਬੱਚਿਆਂ ਦੀ ਇੱਥੇ ਐਡਮਿਸ਼ਨ ਕਰਾਵਾਂਗੇ। ਓਕੇ ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਥੈਂਕ ਯੂ ਸੋ ਮੱਚ। ਲਓ ਜੀ ਐਨੀਵਰਸਰੀ ਦੀ ਬਰਥਡੇ ਦੀ ਵਿਸ਼ਿਸ਼ ਕਰ ਦਈਏ, ਜਿਨ੍ਹਾਂ ਦੀ ਐਨੀਵਰਸਰੀ ਜਿਨ੍ਹਾਂ ਦੇ ਬਰਥਡੇ ਉਹਨਾਂ ਨੂੰ ਇੱਕ ਵਾਰ ਫਿਰ ਬਹੁਤ ਸਾਰੀਆਂ ਮੁਬਾਰਕਾਂ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਪਹਿਲਾ ਬ੍ਰੇਕ ਬਣਦਾ ਹੈ, ਬ੍ਰੇਕ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਇੰਡੀਅਨ ਫਲੇਵਰਸ ਰੈਸਟੋਰੈਂਟ, ਇੱਥੇ ਤੁਹਾਨੂੰ ਮਿਲੇਗਾ ਐਕਸੋਟਿਕ ਇੰਡੀਅਨ ਫੂਡ, ਸਪੈਸ਼ਲ ਵੈਜ ਅਤੇ ਨਾਨ ਵੈਜ ਮੈਨਿਊ, ਓਪਨ 7 ਡੇਜ਼ ਆ ਵੀਕ, 11 AM ਟੂ 10 PM। ਰੈਸਟੋਰੈਂਟ ਵਿੱਚ ਪਾਰਟੀਜ਼ ਲਈ ਸਪੈਸ਼ਲ ਅਰੇਂਜਮੈਂਟਸ, ਹਰ ਰੋਜ਼ ਲੰਚ ਬੁਫੇ 11 AM ਟੂ 2 PM, ਸਪੈਸ਼ਲ ਆਫਰ ਵੈਲੈਂਟਾਈਨਸ ਡੇ ਮੌਕੇ 20% ਆਫ। ਵਿਜ਼ਿਟ 3930 Meridian Street, Bellingham, Washington 98226 for catering needs. Call Amba Jeweler, har kise di pehli pasand, western te traditional jewelry di variety di hai parmar, ਹਰ ਤਰ੍ਹਾਂ ਦੀ ਪਾਰਟੀ ਵੈਡਿੰਗ ਓਕੇਸ਼ਨ ਲਈ ਤੁਹਾਨੂੰ ਕਰਦਾ ਹੈ ਤਿਆਰ। ਨਾਲ ਹੀ ਅਵੇਲੇਬਲ ਹਨ 24-carat ਗੋਲਡ ਕੋਇਨਸ ਤੇ ਸਪੈਸ਼ਲ ਗਿਫਟਸ। ਅੰਬਾ ਜੁਐਲਰਸ, 3713 74th ਸਟ੍ਰੀਟ, ਜੈਕਸਨ ਹਾਈਟਸ, ਨਿਊਯਾਰਕ। ਫੋਨ 7186392300। ਜਸਪ੍ਰੀਤ ਸਿੰਘ, ਅਟਾਰਨੀ ਐਟ ਲਾਅ। For all your immigration matters, asylum cases, deportation, family law, divorce, bankruptcy, entertainment visas, green card, etc., please contact the law offices of Jasprit Singh. With over 15 years of experience, we have handled many critical cases. We have 4 offices conveniently located in New York, Fremont, Sacramento and Fresno. For free consultation, please contact 718-533-8444, 510-657-6444, 559-271-5511,
916-372-4448. ਓਬਾਮਾ ਕੇਅਰ ਅਨੁਸਾਰ 2014 ਦੇ ਸ਼ੁਰੂ ਤੋਂ ਅਮੈਰੀਕਨਸ ਲਈ ਹੈਲਥ ਇੰਸ਼ੋਰੈਂਸ ਕਰਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਜੇਕਰ ਤੁਹਾਨੂੰ ਪਹਿਲਾਂ ਤੋਂ ਹੀ ਕੋਈ ਹੈਲਥ ਇਸ਼ੂ ਹੈ ਤਦ ਵੀ ਇੰਸ਼ੋਰੈਂਸ ਕੰਪਨੀ ਵੱਲੋਂ ਇੰਸ਼ੋਰੈਂਸ ਦੇਣ ਲਈ ਤੁਹਾਨੂੰ ਮਨ੍ਹਾ ਨਹੀਂ ਕੀਤਾ ਜਾਏਗਾ। ਪੰਜਾਬ ਇੰਸ਼ੋਰੈਂਸ ਦੇ ਸਰਟੀਫਾਈਡ ਐਡਵਾਈਜ਼ਰ ਤੁਹਾਨੂੰ ਸਹੀ ਅਤੇ ਵਧੀਆ ਪਲਾਨ ਲੈਣ 'ਚ ਪੂਰੀ ਮਦਦ ਕਰਨਗੇ, ਜਿਸ ਦੀ ਕੋਈ ਫੀਸ ਨਹੀਂ ਹੋਏਗੀ। ਓਬਾਮਾ ਕੇਅਰ ਵਿੱਚ ਐਨਰੋਲ ਹੋਣ ਦੀ ਡੈਡਲਾਈਨ 31 March 2014 ਹੈ। ਸੋ ਅਮੈਰੀਕਾ ਦੇ ਕਿਸੇ ਵੀ ਸ਼ਹਿਰ 'ਚ ਸਾਡਾ ਪ੍ਰੋਗਰਾਮ ਦੇਖ ਰਹੇ ਹੋ, ਓਬਾਮਾ ਕੇਅਰ ਹੈਲਥ ਇੰਸ਼ੋਰੈਂਸ ਕਰਾਉਣ ਲਈ ਪੰਜਾਬ ਇੰਸ਼ੋਰੈਂਸ ਦੇ ਨੰਬਰ 'ਤੇ ਹੁਣੇ ਕਾਲ ਕਰੋ। ਕੈਲੀਫੋਰਨੀਆ ਦੀਆਂ ਟਰੱਕਿੰਗ ਕੰਪਨੀਆਂ ਵਿੱਚੋਂ ਇੱਕੋ ਇੱਕ ਤਜਰਬੇਕਾਰ ਤੇ ਭਰੋਸੇਯੋਗ ਨਾਮ SNS ਟਰੱਕਿੰਗ, ਜੋ ਪਿਛਲੇ 20 ਸਾਲਾਂ ਤੋਂ ਤੁਹਾਡੀ ਸੇਵਾ ਕਰਦੀ ਆ ਰਹੀ ਹੈ। ਸਾਨੂੰ ਕੈਲੀਫੋਰਨੀਆ ਤੋਂ ਫਲੋਰੀਡਾ ਦੇ ਡੈਡੀਕੇਟਡ ਰਨ ਲਈ ਤਜਰਬੇਕਾਰ ਓਨਰ ਆਪਰੇਟਰਾਂ ਦੀ ਜ਼ਰੂਰਤ ਹੈ। ਲੋਡ ਲਾਉਣ ਤੋਂ ਤੁਰੰਤ ਬਾਅਦ ਆਪਣਾ ਪੇਪਰ ਵਰਕ ਦਫ਼ਤਰ ਵਿੱਚ ਜਮ੍ਹਾਂ ਕਰਵਾਓ ਅਤੇ ਆਪਣਾ ਚੈੱਕ ਲੈ ਕੇ ਖੁਸ਼ੀ ਖੁਸ਼ੀ ਆਪਣੇ ਘਰ ਨੂੰ ਜਾਓ। ਵਧੇਰੇ ਜਾਣਕਾਰੀ ਲੈਣ ਲਈ ਕਾਲ ਕਰੋ ਬਾਈ ਜੀ ਨਾਜਰ ਸਹੋਤਾ ਅਤੇ ਸਟੀਵ ਢਿੱਲੋਂ ਨੂੰ 569-277-8831 ਉੱਤੇ। ਵੈਲਕਮ ਬੈਕ ਜੀ। ਹਾਂਜੀ, ਅੱਜ ਦਾ ਵਿਸ਼ੇ, ਵੈਸੇ ਹਾਲੇ ਤੱਕ ਕਿਸੇ ਨੇ ਇਸ ਵਿਸ਼ੇ 'ਤੇ ਕੋਈ ਗੱਲ ਨਹੀਂ ਕੀਤੀ ਹੈ। ਮੈਨੂੰ ਲੱਗਦਾ ਤੁਸੀਂ ਕੋਈ ਸੇਵਿੰਗ ਸੁਵਿੰਗ ਨਹੀਂ ਕਰਦੇ ਹੈਗੇ ਹੋ, ਪੈਸੇ ਬਸ ਬਾਹਰ ਜਾਂਦੇ ਹੋ ਖਰਚ ਕਰਨ ਦੇ, ਰੈਸਟੋਰੈਂਟ ਜਾਂਦੇ ਹੋ, ਫਿਲਮਾਂ ਵੇਖਦੇ ਹੈਗੇ ਹੋ, ਬੱਚਿਆਂ 'ਤੇ ਖਰਚ ਕਰਦੇ ਹੋ, ਮਹਿੰਗੇ ਮੋਬਾਈਲ ਫੋਨ ਲੈਂਦੇ ਹੋ, ਮਹਿੰਗੇ ਕੱਪੜੇ ਪਾਉਂਦੇ ਹੋ, ਕੋਈ ਕੁਝ ਸੇਵਿੰਗ ਨਹੀਂ ਕਰਦਾ ਹੈਗਾ। ਦੇਖਦੇ ਹਾਂ ਸਾਡੇ ਨੈਕਸਟ ਕਾਲਰ ਕੀ ਕਹਿ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸੈਰੀ, ਕੀ ਹਾਲ ਹੈ? ਬਿਲਕੁਲ ਠੀਕ ਹਾਂ ਜੀ, ਤੁਸੀਂ ਸੁਣਾਓ, ਕੌਣ ਬੋਲ ਰਹੇ ਹੋ? ਮੈਂ ਬੇਟਾ ਗਿਆਨਜੀਤ ਬੋਲਦੀ ਹਾਂ, ਟੋਰਾਂਟੋ ਤੋਂ। ਹਾਂਜੀ, ਪਹਿਲਾਂ ਤਾਂ ਮੇਰੀ ਨਣਦ ਕੈਲੀਫੋਰਨੀਆ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਇਓ ਮੇਰੀ, ਉਹ ਵੀ ਦੇਖਦੇ ਆ। ਬਲਬੀਰ ਕੌਰ। ਬਲਬੀਰ ਕੌਰ ਜੀ, ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਤੇ ਦੂਜਾ ਜਿਹੜਾ ਤੁਸੀਂ ਪੈਸੇ ਦੀ ਗੱਲ ਕਰਦੇ ਆ, ਪੈਸਾ ਤਾਂ ਬੇਟੇ ਹਰ ਥਾਂ ਜ਼ਰੂਰੀ ਆ। ਠੀਕ ਹੈ, ਕਿਵੇਂ ਤੁਸੀਂ, ਕੋਈ ਤੁਹਾਡੇ ਬਜ਼ੁਰਗ ਜਿਹੜੇ ਸੀਗੇ ਫੈਮਿਲੀ ਵਿੱਚ, ਕੋਈ ਕਿਸੇ ਤਰੀਕੇ ਨਾਲ ਕੋਈ ਬਚਤ ਕਰਦੇ ਸੀਗੇ ਉਦੋਂ? ਹਾਂਜੀ ਹਾਂਜੀ, ਬਹੁਤ ਕਰਦੇ ਸੀ, ਅਸੀਂ ਵੀ ਕਰਦੇ ਆ, ਮੈਂ ਵੀ ਕਰਦੀ ਆ, ਸਾਰੇ ਹੀ ਕਰਦੇ ਆ ਮਤਲਬ। ਹਾਂਜੀ, ਕਿਵੇਂ ਕਰਦੇ ਹੋ, ਕੀ ਬਚਤ ਕਰਦੇ ਹੋ? ਪੈਸਾ ਤਾਂ ਜਿੰਨਾ ਮਰਜ਼ੀ ਖਰਚ ਲਓ। ਠੀਕ ਹੈ, ਜਿੱਥੇ 100 ਲਾਉਣਾ ਉੱਥੇ ਆਪਾਂ 80 ਨਾਲ ਵੀ ਸਾਰ ਲਾਂਗੇ ਤੇ ਵੀ ਬਚਾ ਲਓ। ਠੀਕ ਹੈ, ਹਨਾ? ਬਿਲਕੁਲ ਠੀਕ ਹੈ। ਤੇ ਇੱਕ ਮੈਂ ਨਾ, ਮੇਰਾ ਬੁੱਧਵਾਰ ਨੂੰ ਉਹਦੇ ਕਾਲ ਨਹੀਂ ਲੱਗੀ ਜਿਹੜਾ ਸੀਗਾ ਨਾ, ਵੀ ਉਹਦਾ ਪਿੱਤੇ ਦੀ ਪੱਥਰੀ ਦਾ ਥਵੜਾ ਪਾਉਣਾ, ਉਹ ਕੋਈ ਨਾ ਪਾਓ। ਅੱਛਾ, ਉਹ ਗਲਤ ਹੈ, ਮੇਰੀ ਨਣਦ ਨੇ ਪਵਾਇਆ ਸੀ, ਉਹਦਾ ਦੁਬਾਰਾ ਹੁਣ ਆਪਰੇਸ਼ਨ ਨਹੀਂ ਹੋਇਆ, ਫੇਰ ਹੀ ਨਹੀਂ ਠੀਕ ਹੋਈ। ਅੱਛਾ ਅੱਛਾ, ਕੀ ਕੀ ਕੀ, ਇੱਕ ਵਾਰੀ ਦੁਬਾਰਾ ਦੱਸੋ ਕੀ ਕਹਿ ਰਹੇ ਹੋ? ਜਿਹੜਾ ਪਿੱਤੇ ਦੀ ਪੱਥਰੀ ਦਾ, ਇੱਕ ਭੈਣ ਨੇ ਪੁੱਛਿਆ ਸੀ ਨਾ ਵੀ ਕਿਤੇ ਥਵੜਾ ਪਾਉਂਦੇ ਆ, ਤੇ ਉਹ ਨਹੀਂ ਪਵਾਉਣਾ ਚਾਹੀਦਾ। ਅੱਛਾ, ਉਹ ਮੇਰੀ ਨਣਦ ਨੇ ਪਵਾਇਆ ਸੀ, ਇੰਨੀ ਔਖੀ ਹੋਈ ਉਦੋਂ ਵਿਚਾਰੀ, ਇੱਕ ਮਹੀਨਾ। ਅੱਛਾ ਅੱਛਾ, ਤੇ ਹੁਣ ਉਹੀ ਉਹਦਾ ਫੇਰ ਦੁਬਾਰਾ ਆਪਰੇਸ਼ਨ ਹੋਇਆ ਤੇ ਪੱਥਰੀਆਂ ਕੱਢੀਆਂ ਤੇ ਹੁਣ ਉਹ। ਅੱਛਾ ਅੱਛਾ ਅੱਛਾ, ਠੀਕ ਹੈ। ਪਰ ਪਤਾ ਕੀ, ਮੈਂ ਕਈ ਵਾਰ ਸੋਚਦੀ ਹਾਂ ਕਿ ਕਈ ਵਾਰੀ ਕੁਝ ਚੀਜ਼ਾਂ ਕਿਸੇ ਨੂੰ ਸਿਖਾ ਜਾਂਦੀਆਂ, ਕਿਸੇ ਨੂੰ ਨਹੀਂ ਸਿਖਾਉਂਦੀਆਂ। ਹੁਣ ਕਹਿੰਦੇ ਆ ਜਿਹੜਾ ਮਲਵਾਣਾ ਹੁੰਦਾ, ਜਿਵੇਂ ਦਰਦ ਹੁੰਦੀ ਹੈ, ਜਿਹਨਾਂ ਨੂੰ ਬਖਸ਼ ਹੁੰਦੀ ਆ, ਆਪਾਂ ਉਹਨਾਂ ਤੋਂ ਮਲਵਾਉਣ ਵਾਸਤੇ ਜਾਂਦੇ ਹਾਂ, ਹੈ ਨਾ, ਉਹ ਥੋੜ੍ਹਾ ਜਿਹਾ ਮਲ ਦਿੰਦੇ ਆ, ਤੇਲ ਲਾ ਦਿੰਦੇ, ਕਈਆਂ ਨੂੰ ਤਾਂ ਇੰਨਾ ਆਰਾਮ ਆਉਂਦਾ, ਪਰ ਕਈਆਂ ਨੂੰ ਜਿਹੜੇ ਆ ਉਹ ਕਹਿੰਦੇ ਕਿ ਨਹੀਂ, ਬਿਲਕੁਲ ਠੀਕ ਨਹੀਂ ਹੈਗਾ, ਕੋਈ ਜ਼ਰੂਰਤ ਨਹੀਂ ਹੈ ਇਸ ਕਰਕੇ। ਦੇਖੋ, ਜਿਹੜਾ ਅੰਦਰ ਪੱਥਰੀ ਬਣ ਗਈ ਉਹ ਤਾਂ ਕੱਢੇ ਤੋਂ ਠੀਕ ਹੋਣੀ, ਕੱਢੇ ਤੋਂ ਠੀਕ ਹੋਣੀ ਹੈ, ਬਿਲਕੁਲ। ਮੈਂ ਨਾ ਇੱਕ ਸ਼ੋਅ ਵੇਖਦੀ ਸੀਗੀ ਟੀਵੀ 'ਤੇ ਆਉਂਦਾ ਸੀਗਾ, ਉਹਦੇ ਵਿੱਚ ਨਾ ਬਿਨਾਂ ਸਰਜਰੀ ਕੀਤੇ ਹੱਥਾਂ ਦੇ ਨਾਲ ਨਾ ਉਹ ਕੋਈ ਲੇਡੀ ਸੀਗੀ, ਉਹ ਪੱਥਰੀ ਕੱਢਦੀ ਸੀਗੀ। ਹਾਂ, ਬਿਨਾਂ ਆਪਰੇਸ਼ਨ ਕੀਤੇ ਉਹ, ਉਸਨੇ ਅੱਖਾਂ ਬੰਦ ਕਰਨੀਆਂ, ਐਵੇਂ ਕੁਛ ਕਰਨਾ, ਅਤੇ ਉਹਦੇ ਹੱਥਾਂ 'ਚ ਨਾ ਪੱਥਰੀ ਆ ਜਾਂਦੀ ਸੀ ਅਤੇ ਸਾਈਡ 'ਚ ਸੁੱਟ ਦਿੰਦੀ ਸੀਗੀ। ਇੰਡੀਆ ਦੀ ਗੱਲ ਹੈ। ਹਾਂਜੀ, ਔਰ ਬਿਨਾਂ ਆਪਰੇਸ਼ਨ ਦੇ ਹੱਥ 'ਚ ਉਹਦੇ ਇਸ ਤਰ੍ਹਾਂ ਖੂਨ ਹੋਣਾ, ਅਤੇ ਉਹਨੇ ਬਸ ਪੱਥਰੀ ਕੱਢ ਦੇਣੀ ਅਤੇ ਬੰਦੇ ਨੂੰ ਆਰਾਮ ਆ ਜਾਣਾ। ਬਹੁਤ ਵੱਡਾ ਸ਼ੋਅ ਚੱਲਿਆ ਸੀਗਾ ਉਹ। ਹਾਂਜੀ, ਸੋ ਇਹ ਤੇ ਮੰਨਣ ਦੀ ਗੱਲ ਹੈ, ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਸਹੀ ਸਾਨੂੰ ਸਲਾਹ ਦਿੱਤੀ ਹੈ, ਥੈਂਕ ਯੂ ਸੋ ਮਚ। ਅੱਛਾ, ਇਸ ਦੇ ਨਾਲ ਹੀ ਬਹੁਤ ਪਿਆਰੇ ਪਿਆਰੇ ਬੱਚੇ, ਬਲਦੀਪ ਸਿੰਘ ਧੂਤ ਤੇ ਪਵਨਦੀਪ ਕੌਰ, ਹੈਲੋ, ਕੀ ਹਾਲ ਹੈ ਬੱਚੋ, ਠੀਕ ਹੋ ਤੁਸੀਂ?
आई होप यू लाइक शेरी आंटी, क्योंकि इस वक्त जो ममा थोड़ा शो देख रही हैगी है मेरा, तो थानू जो कार्टून नहीं वेखन मिल रहे हैं, बट इट्स ओके। कोई भी बच्चे जो इस वक्त प्रोग्राम वेख रहे नहीं आ, जो बहुत वधिया ड्रॉइंग करते हैं और मैनू अपनी ड्रॉइंग्स जिहड़ियां ओ भेज सकदे आ, मैं जरूर विखावांगी, है ना मज़ेदार। कोई मर्जी ड्रॉइंग बनाओ, वधिया जे स्कैच बनाओ, कोई तुसी कुछ भी करते है हो, बच्चों मैं चाहनी हाँ कि थोड़ा जिहा मौका दिता जाए। हुण फरवरी का महीना जिहड़ा ऑलमोस्ट जिहड़ा सैकेंड हफ्ता शुरू हो गया, मार्च अप्रैल पता नहीं चलना, मई जून दे विच फिर छुट्टियां आ जानियां, सो उन्हां छुट्टियां तो पहले कुछ ना कुछ तैयारी कर दे रही, कुछ कॉम्पीटिशन चलावांगे, देखांगे सब तो वधिया किसकी पेंटिंग हैगी है, कौन स्कैच करता हैगा। ठीक है बच्चों, चलो भेजो मैनू फटाफट, एक तो अपनी तस्वीर भेज दो और दूजा जिहड़ा तुसी मैनू अपनी ड्रॉइंग बना के भेजो, जिस जिन्हां बच्चों नू शौक हैगा। सो इस दे नाल ही नेक्स्ट कॉल। सत श्री अकाल जी। हां जी सत श्री अकाल शरी जी। हां जी मैं पलदीप बोलदी हां। पलदीप जी की हाल है? हां ठीक ठाक है, बहुत बढ़िया, तुसी सुनाओ? गुड टू सी यू, देख ली थी थोड़ी फोटो। ओह थैंक यू थैंक यू, ब्यूटीफुल, यू आर सो स्वीट। हां जी थैंक यू जी। हां अज मैं जदा बड़ा थोड़ा इदा भी नहीं कह सकदी, मैं बहुत ठीक है, और मैं बाद च गल करूंगी, पहला आपां गल विषय वाली कर दे जेड़ा अपना अज टॉपिक चल रहा है। ठीक है पलदीप जी। हां जी है ना, ते शहरी जी बचत बहुत जरूरी है, बहुत जरूरी है। ठीक है, क्यों जरूरी है पलदीप जी, पहले दसो। देखो कई बारी जिदा हुण तुसी ए हिसाब ला लो, अज आपां मतलब काम कर रहे हां, अपने कोल अज पैसा आउंदा भी आ जांदा भी है। ठीक है हां जी, ते कदी इदा भी हो सकती है कि अपने को काम भी ना हो, अपना रोज दी रोज जिन्ने पैसे अपनी सैलरी आउंदी अपन नाल दी नाल वरती जांदे आ। बिल्कुल ठीक है हां जी। कदी अपने को काम नहीं हुंदा ते अपन नूं कोई दुख बीमारी, ए तां कोई पता नहीं ना महाराज दे घर दा, कदों अपन नूं कोई तकलीफ आ जांदी आ। ठीक है बिल्कुल ठीक है हां जी। अपनी बचत होई सेविंग होई होगी तां ओहदे विच अपन नूं बहुत फायदे आ, क्योंकि आपां उस टाइम वरत सकदे आ। बिल्कुल ठीक है ना, ते तुसी देखो जे आपां बचत करनी आ, जिद्दां कि आपां इंडिया जिदा हम आप मान लो इंडिया आ, इंडिया आप 100 रुपए तो बचत शुरू कर दे। ठीक है, उथे देखो पोस्ट ऑफिस विच ना मतलब इदा अपनिया बुक बनदी आ कापियां, ते आपां महीने दा 100 रुपया रख सकदे आ। 100 रख सकदे आ हां जी, ठीक है हां जी। पोस्ट ऑफिस विच 100 रखने साल दा 1200, 50 सालां दा 6000 बन जांदा। 6000 बन जांदा हां जी ना, हां जी। ते ओह 50 सालां बाद देखो सर तुसी चुकदे आ तां 8000 मिलदा तुहानू, है ना। बिल्कुल ठीक, ओह जे आपां 100 एक महीने दे सारी सैलरी चो 100 रुपया कढदे आ, ओह किन्नी वड्डी रकम बन गई ना 8000। हां पर पता की पलदीप जी, कोई सोचदा ही नहीं इस बारे। हां पर सोचना चाहिदा है, 100 डॉलर बारे भी नहीं सोचदे हैगे, 50 बारे भी नहीं सोचदे। जे आपां इत्थे 100 डॉलर नहीं कढ सकदे, 50 कढ लो, 20 कढ लो महीने दे, है ना, महीने दे। हां जी हां, ते ओह 8000 जिहड़ी रकम इंडिया विच जिद्दां बणी आ, तुसीं ਕਿਸੇ ਰਿਸ਼ਤੇਦਾਰ ਦਾ ਕੋਈ ਮੈਰਿਜ ਆ ਗਈ ਆ ਜਾਂ ਤੁਹਾਨੂੰ ਕੋਈ ਤਕਲੀਫ ਆ ਗਈ, ਤੁਸੀਂ ਉਹਨੂੰ ਆਪਣੇ ਲਈ ਵਰਤ ਸਕਦੇ ਹੋ। ਹਾਂਜੀ ਹੈ ਨਾ, ਤੇ ਇਸ ਕਰਕੇ ਬੱਚਤ ਬਹੁਤ ਜ਼ਰੂਰੀ ਆ, ਸੇਵਿੰਗ ਕਰਨੀ ਚਾਹੀਦੀ ਆ। ਬਿਲਕੁਲ ਠੀਕ, ਪਰਫੈਕਟ। ਹਾਂਜੀ ਸ਼ਰੀ ਇੱਕ ਮਿੰਟ, ਮੈਂ ਪਲੀਜ਼ ਮੈਂ ਪਹਿਲਾਂ ਸੌਰੀ ਮੰਗਦੀ ਆ ਕਿ ਮੈਂ ਅੱਜ ਟੌਪਿਕ ਦੀ ਗੱਲ ਤਾਂ ਹੀ ਪਹਿਲਾਂ ਕੀਤੀ ਆ, ਕਿਉਂਕਿ ਮੈਂ ਅੱਜ ਨਾ ਬਹੁਤ ਪ੍ਰੋਬਲਮ ਚ ਆ। ਅੱਛਾ ਕੀ ਹੋਇਆ ਦੱਸੋ। ਸ਼ਰੀ ਜੀ ਹੈ ਤਾਂ ਕੱਲ ਨੂੰ ਆ, ਮਤਲਬ ਇਸ ਵਿੱਚ ਜਲਦੀ ਤੋਂ ਦੱਸ ਦਿਓ, ਜਲਦੀ ਤੋਂ। ਹਾਂ ਕਿਉਂਕਿ ਮੇਰੇ ਨਾ ਮੈਂ 6 ਮਹੀਨੇ ਪਹਿਲਾਂ ਤਾਂ ਡਿੱਗ ਪਈ ਸੀਗੀ, ਪਰ ਹੁਣ ਮਤਲਬ ਅੱਜ ਪਰਸੋਂ ਦੀ ਜਦੋਂ ਮੇਰੀ ਇਦਾਂ ਨਾ ਸਾਈਡ ਤੋਂ ਥੱਲੇ ਕੁਝ ਚੁੱਕਣ ਲੱਗੀ ਤਾਂ ਖੱਬੇ ਪਾਸੇ ਉਹ ਨਾੜ ਚੜ ਗਈ ਆ। ਓ ਅੱਛਾ ਅੱਛਾ ਅੱਛਾ, ਤੇ ਉਹਦੇ ਨਾਲ ਮੇਰੇ ਇੱਕ ਸਾਈਡ ਵਿੱਚ ਦਰਦ, ਨਾਲ ਲੱਤ ਵਿੱਚ ਮੈਂ 3 ਦਿਨ ਤੋਂ ਬਹੁਤ ਔਖੀ ਆ। ਜਿੱਦਾਂ ਤੁਸੀਂ ਕੱਲ ਨੂੰ ਪੁਰਸ਼ੋਤਮ ਜੀ ਅੰਕਲ ਜੀ ਉਹਨਾਂ ਨੂੰ ਪੁੱਛਿਓਗੇ ਕੀ ਹੁਕਮ ਹੈ ਘਰ ਵਿੱਚ ਕਰ ਸਕਦੀ ਆ, ਡਾਕਟਰ ਦੀ ਅਪਾਇੰਟਮੈਂਟ ਤਾਂ ਮੈਨੂੰ ਬਹੁਤ ਹਫਤਾ 10 ਦਿਨ ਬਾਅਦ ਮਿਲੀ ਦਾ। ਠੀਕ ਹੈ ਪਲਦੀਪ ਜੀ, ਜਲਦੀ ਤੋਂ ਮੈਨੂੰ ਜਿਹੜਾ ਫੇਸਬੁੱਕ ਤੇ ਤੁਸੀਂ ਮੇਰੇ ਨਾਲ ਹੋ, ਤੁਹਾਡੇ ਬੇਟੇ ਨੇ ਮੈਨੂੰ ਕੀਤਾ, ਤੁਹਾਡੀ ਫੋਟੋ ਭੇਜੀ, ਮੈਨੂੰ ਆਪਣਾ ਫੋਨ ਨੰਬਰ ਭੇਜਿਓ। ਠੀਕ ਹੈ ਪਿਆਰੇ ਦੋਸਤ, ਕਿਸ ਨਾਲ ਹੀ ਪ੍ਰੋਗਰਾਮ ਦਾ ਬ੍ਰੇਕ। चाय? ये सब तुम शाही पुलाव के लिए कर रहे हो ना? बना दो ना प्लीज। 49 साल से रोज यही तो खा रहे हो। श्री लाल महल है तो 49 साल कट गए, वरना 49 दिन भी काटने मुश्किल होते। जाओ, नहीं बनाती मैं तुम्हारा शाही पुलाव। बना दो ना प्लीज डार्लिंग, 49 के 50 भी तो करने हैं। गोल्डन जुबिली मनानी है ना। खुशबूदार लंबे दाने वाला श्री लाल महल एम्पायर बासमती राइस। दादी वाओ,
शाही पुलाव। लगता है इस बार दादाजी अपनी एनिवर्सरी नहीं भूले। क्यों? बिल्कुल नहीं भूला। श्री लाल महल एम्पायर बासमती राइस, खिले खिले दाने, खिले खिले आप। flymecheap.com फोन करो वर्ल्ड बीच कीते भी सै डिस्काउंटेड एयरफेयर प्राइसेस ते साडे कोल मिलेगी इनफॉरमेशन हर लीडिंग एयरलाइन दी फ्लाइट्स दी 18 मिलियन एक्सक्लूसिव फ्लाइट डील्स दुनिया दे किसे भी कोने ले जिस विचो तुसी चूज कर सकदे हो बेस्ट फेयर डील 24/7 कस्टमर सर्विस साडे टोल फ्री नंबर ते 8553594878 विजिट करो सहारा टूर्स एंड ट्रैवल 13222 रॉकवे बुलेवर्ड साउथ ओजन पार्क न्यूयॉर्क 11420 सुपना चाहे शानदार कार दा होवे या ऑफिस दा सच करता है सहारा कंस्ट्रक्शन जिन्हें रेजिडेंशियल कमर्शियल न्यू हाउस कंस्ट्रक्शन मॉडिफिकेशन फ्रेमिंग एक्सटेंशन डॉर्मर रेनोवेशन इंटीरियर या एक्सटीरियर हर तरह की सुविधा अवेलेबल है साडा पता है 253-12-85 Avenue बेलरोस नाई 11426 और जानकारी ले 102 फैमिली कस्टमाइज्ड हाउसेस ले अते फ्री एस्टीमेट ले तुसी सानू कॉल भी कर सकते हो कांटेक्ट नंबर 7188316970 एंड 7182855945 इना नंबर्स ते तुसे फ्री एस्टीमेट ले भी कॉल कर सकते हो बनाइए आओ गुरु की काशे चलिए अपना जीवन सफल बनाइए अपना जीवन सफल बनाइए वेलकम बैक जी देवेंद्र जी जुड़ चुके ने देवेंद्र जी की कह रहे सीगे तुसी बचत बारे मैं ये कह सी बंगे बचत ना शहरी जी करना बहुत जरूरी है पर लोकी कहंदे पैसा बचता ही नहीं बचाइए किवें बचाइए किवें ਉਹਨੇ ਉਹ ਤਾਂ ਕਹਿੰਦੇ ਹੁਣ ਜਿੱਦਾਂ ਹੁਣ ਅਸੀਂ ਵੀ ਪਹਿਲਾਂ ਬੱਚੇ ਛੋਟੇ ਸੀਗੇ ਰਾਈਟ ਜਿੰਨਾ ਕੋਸ਼ਿਸ਼ ਕੀਤੀ ਸ਼ਹਿਰੀ ਕੰਮ ਕਰੋ ਓਵਰ ਟਾਈਮ ਕਰੋ ਰਾਈਟ ਜਿੰਨਾ ਮਿਲਦਾ ਸੀ ਕਦੀ ਨੀ ਸੀ ਛੱਡਦੇ ਵੀ ਚਲੋ ਇਹ ਗਾ ਹੁਣ ਸਾਡੇ ਕੋਲ ਹਿੰਮਤ ਹੈਗੀ ਆ ਤੇ ਹੁਣ ਅਸੀਂ ਕਰ ਸਕਦੇ ਹਾਂ ਠੀਕ ਹੈ ਗ੍ਰੋਸਰੀ ਲੈਣ ਵੀ ਜਾਣਾ ਆ ਇੱਕ ਵਾਰੀ ਲਿਸਟ ਬਣਾ ਲੋ ਇੱਕੋ ਵਾਰੀ ਆਪਣਾ ਸਮਾਨ ਲਿਆਓ ਬਾਰ ਬਾਰ ਸਟੋਰਾਂ ਵਿੱਚ ਨਾ ਜਾਓ ਉਹਦੇ ਚ ਵੀ ਪੈਸੇ ਜ਼ਿਆਦਾ ਖਰਚ ਹੁੰਦੇ ਆ ਨੇੜੇ ਤੇੜੇ ਸਟੋਰ ਤੋਂ ਮਹਿੰਗੀਆਂ ਚੀਜ਼ਾਂ ਲੈ ਲੈਂਦੇ ਹੋ ਲਿਸਟ ਬਣਾ ਲਓ ਇੱਕ ਵਾਰੀ ਸਾਰੇ ਸਟੋਰਾਂ ਵੀ ਕਿੱਥੇ ਚੀਜ਼ ਜਿੱਦਾਂ ਲੱਗੀ ਉੱਥੇ ਇੱਕ ਵਾਰੀ ਜਾ ਕੇ ਲਿਆਓ ਠੀਕ ਹੈ ਤੇ ਕੱਪੜੇ ਵਗੈਰਾ ਜਿੱਦਾਂ ਲੈਣੇ ਆ ਹੁਣ ਕੱਪੜੇ ਤੁਸੀਂ ਜਿੱਦਾਂ ਆਪਾਂ ਸ਼ੁਰੂ ਸ਼ੁਰੂ ਜਦੋਂ ਅਸੀਂ ਆਏ ਆ ਪਹਿਲਾਂ ਸ਼ੁਰੂ ਸ਼ੁਰੂ ਆਪਾਂ ਸਸਤੇ ਸਟੋਰਾਂ ਤੋਂ ਵੀ ਲੈਂਦੇ ਰਹੇ ਆ ਗੁਜ਼ਾਰਾ ਕਰਨਾ ਹੁੰਦਾ ਗੁਜ਼ਾਰਾ ਕਰਨਾ ਹੁੰਦਾ ਸਹੀ ਗੱਲ ਹੈ ਨਾ ਹੁਣ ਹੌਲੀ ਹੌਲੀ ਆਦਤ ਪੈ ਜਾਂਦੀ ਆ ਹੁਣ ਸਾਨੂੰ ਪਹਿਲਾਂ ਪਤਾ ਨਹੀਂ ਸੀ ਹੁਣ ਉਹੀ ਚੀਜ਼ ਸਾਨੂੰ ਵੱਡੇ ਸਟੋਰਾਂ ਤੋਂ ਸੋਹਣੀ ਮਿਲ ਜਾਂਦੀ ਹੈ ਠੀਕ ਹੈ ਬਿਲਕੁਲ ਹਾਂਜੀ ਕੂਪਨ ਯੂਜ਼ ਕਰਦੇ ਆ ਉਹ ਕਿੰਨੇ ਹੋਏ ਦੇ ਨਾਲ ਕਾਫੀ ਸ਼ਹਿਰੀ ਦੀ ਬਚਤ ਹੁੰਦੀ ਹੈ ਬਿਲਕੁਲ ਠੀਕ ਥੈਂਕ ਯੂ ਦੇਵਿੰਦਰ ਜੀ ਦੇਵਿੰਦਰ ਜੀ ਨੇ ਛੋਟੀ ਛੋਟੀ ਸਾਨੂੰ ਟਿਪਸ ਦਿੱਤੀਆਂ ਹੈਗੀਆਂ ਦੇਖਦੇ ਹਾਂ ਅਗਲੇ ਦਰਸ਼ਕ ਕੀ ਕਹਿ ਰਹੇ ਨੇ ਕੁਝ ਹੋਰ ਨਵੀਂ ਗੱਲ ਕੁਝ ਹੋਰ ਵੀ ਸਲਾਹ ਦੇ ਸਕਦੇ ਹੋ ਤੁਸੀਂ ਸਾਨੂੰ ਸਤਿ ਸ਼੍ਰੀ ਅਕਾਲ ਜੀ ਪਰ ਬਚਤ ਨੀ ਕਰਦੇ ਕੋਈ ਪੈਸਾ ਜੋੜਦਾ ਹੀ ਨਹੀਂ ਸਾਰੀ ਕਬੀਲਦਾਰੀ ਦੇ ਵਿਚ ਐਸੀ ਗੱਲ ਹੈ ਕਿਤੇ ਗਮੀ ਆ ਕਿਤੇ ਸ਼ਾਦੀ ਆ ਕਿਤੇ ਆਪ ਨੂੰ ਲੋੜ ਆ ਆਪਾਂ ਬਿਮਾਰ ਸਮਾਰ ਆ ਤੇ ਕਿੱਥੋਂ ਵਰਤਾਂਗੇ ਕਿੱਥੋਂ ਵਰਤਾਂਗੇ ਅੱਛਾ ਫਿਰ ਕੀ ਕਰਨਾ ਚਾਹੀਦਾ ਰੋਜ਼ ਜਿਸ ਤਰ੍ਹਾਂ ਮਹੀਨੇ ਦੇ ਵਿਚ ਕਿਵੇਂ ਪੈਸੇ ਬਚਾਈਏ ਪੈਸੇ ਬਚਾਉਣੇ ਚਾਹੀਦੇ ਕਿ ਜਿੱਦਾਂ ਆਪਾਂ ਹੁਣ
ਖਰਚਾ ਆ ਜਿੱਥੇ ਆਪਾਂ ਨੂੰ 400 ਦਾ ਆਪਾਂ 300 ਵੀ ਖਰਚ ਸਕਦੇ ਹਾਂ। ਪਰ ਲੋਕੀ ਕਹਿੰਦੇ ਆ ਸਾਨੂੰ ਤੇ ਪੂਰਾ ਹੀ ਨਹੀਂ ਪੈਂਦਾ, ਸਾਨੂੰ ਤੇ ਕੋਈ ਬਚਤ ਨਹੀਂ ਹੁੰਦੀ, ਫਿਰ ਉਹਨਾਂ ਦਾ ਕੀ ਕਰੀਏ? ਗਲਤ ਕੰਮ ਆ ਨਾ ਅਸੀਂ, ਹਾਂ ਅਸੀਂ ਵਿਅਰਥ ਸਾਡੇ ਬਜ਼ੁਰਗ ਆ ਜੀ, ਸਾਡੀ ਉਮਰ ਘੱਟ ਤੋਂ ਘੱਟ ਮੇਰੇ ਹਸਬੈਂਡ ਦੀ 66 ਸਾਲ ਦੀ 67 ਦੀ ਆ ਜੀ, ਤੇ ਅਜੇ ਸਾਨੂੰ ਆਇਆ ਨੂੰ 5 ਸਾਲ ਹੋਏ, 6 ਮਹੀਨੇ ਲੱਗਾ ਕੋਈ, ਇਹ ਤੇ ਕੈਨੇਡਾ ਚ ਆ ਸੀ। ਅੱਛਾ ਜੀ, ਹਾਂਜੀ, ਹਾਂਜੀ, ਨਾ ਕੋਈ ਪੈਨਸ਼ਨ ਆ ਨਾ ਕੋਈ ਹੋਰ ਆ, ਤੇ ਅਸੀਂ ਜਾਂਦੇ ਆਏ ਅਸੀਂ ਆਪਣਾ ਖਰਚਾ ਕਰਦੇ ਆ। ਤੁਸੀਂ ਆਪਣਾ ਖਰਚਾ ਆਪ ਕਰਦੇ ਹੋ? ਅੱਛਾ ਘਰ ਬਾਰ ਵੀ ਲੈਣਾ, ਉਹਨਾਂ ਦੀ ਮੋਰਗ ਦੇਣੀ ਆ, ਸਾਰੇ ਕੰਮ ਕਰਨੇ ਬੇਟਾ। ਬਿਲਕੁਲ ਠੀਕ ਹੈ, ਬਿਲਕੁਲ ਠੀਕ। ਜੇ ਆਪਾਂ ਹੁਣ ਜਿੰਨੇ ਕ ਲਿਆਂਦੇ ਓਨੇ ਕ ਆਪਾਂ ਖਾ ਲਾਂਗੇ, ਤੇ ਪੋਤੀ ਮੇਰੀ 15ਵੀਂ ਜਾ ਪੜ੍ਹਦੀ ਜਲੰਧਰ ਜੀ। ਥੈਂਕ ਯੂ, ਬਹੁਤ ਬਹੁਤ ਥੈਂਕ ਯੂ ਆਂਟੀ, ਤੁਸੀਂ ਦੱਸ ਰਹੇ ਹੈਗੇ ਹੋ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਨੂੰ ਟਿਪਸ ਵੀ ਦੱਸੋ ਕੁਝ, ਕਿਸ ਤਰੀਕੇ ਨਾਲ ਅਸੀਂ ਪੈਸੇ ਬਚਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸ਼ੈਰੀ ਜੀ। ਹਾਂਜੀ, ਕੀ ਹਾਲ ਚਾਲ ਨੇ? ਇਹ ਦੋ ਹੀ ਤੇ ਆਵਾਜ਼ਾਂ ਨੇ ਜਿਹੜੀਆਂ ਬੁਲੰਦ ਨੇ, ਜਿਨ੍ਹਾਂ ਨੂੰ ਮੈਂ ਭੁੱਲ ਨਹੀਂ ਸਕਦੀ ਆ। ਓਕੇ, ਹਾਂਜੀ ਹਾਂਜੀ, ਅੱਜ ਦਾ ਟੌਪਿਕ ਆ ਤੁਹਾਡਾ ਸੇਵਿੰਗ, ਰਾਈਟ? ਸੇਵਿੰਗ ਕਿਵੇਂ ਕਰੀਏ ਰਮਨ ਜੀ, ਦੱਸੋ, ਕਿਉਂਕਿ ਨਾ ਜੋ ਕੀ ਗੱਲ ਆ ਸ਼ੈਰੀ ਜੀ, ਸੇਵਿੰਗ ਜੇ ਆਪਾਂ ਇੱਥੇ ਰਹਿ ਕੇ ਕਰੀਏ ਉਹ ਤਾਂ ਮੇਰੇ ਹਿਸਾਬ ਨਾਲ ਬਿਲਕੁਲ ਨਹੀਂ ਹੋ ਸਕਦੀ ਹੈਗੀ। ਮੇਰੇ ਹਿਸਾਬ ਨਾਲ ਤਾਂ ਜਿਹੜਾ ਹਿਸਾਬ ਦਾ ਮੇਰਾ ਮਾਇੰਡ ਆ ਨਾ, ਉਸ ਹਿਸਾਬ ਨਾਲ ਤਾਂ ਜੇ ਮੇਰੇ ਵਰਗੀ 4 ਪੈਸੇ ਇਕੱਠੇ ਕਰ ਵੀ ਲੈਂਦੀ ਆ, ਕਈ ਵਾਰੀ ਗਰੋਸਰੀ ਦੇ ਖਰਚੇ ਚੋਂ ਜਾਂ ਆਪਾਂ ਨੂੰ ਆਪਾਂ ਜਾਂਦੇ ਹਾਂ ਸ਼ੋਪਿੰਗ ਕਰਨ ਸਟੋਰ ਦੇ ਉੱਤੇ, ਉੱਥੋਂ ਪੈਸੇ ਬਚ ਜਾਂਦੇ ਨੇ, ਉਹ ਚਲੋ ਆਪਾਂ ਰੱਖ ਲੈਂਦੇ ਹਾਂ। ਉਹਦੇ ਵਿੱਚ ਜੇ ਆਪਾਂ ਸੇਵਿੰਗ ਕਰਦੇ ਵੀ ਆ, ਜੇ 4 ਪੈਸੇ ਜਮ੍ਹਾਂ ਹੋ ਵੀ ਜਾਂਦੇ ਨੇ, ਤਾਂ ਇਹ ਸੋਚਦੇ ਆ ਹੁਣ ਯਾਰ ਸੋਫਾ ਬਦਲ ਦਿੰਦੇ ਆ, ਹੁਣ ਆਪਾਂ ਡਾਇਨਿੰਗ ਟੇਬਲ ਬਦਲ ਲੈਂਦੇ ਆ। ਓਕੇ, ਬਿਲਕੁਲ ਬਿਲਕੁਲ ਬਿਲਕੁਲ, ਸਾਨੂੰ ਉਹ ਪੈਸੇ ਨਾ, ਸਾਨੂੰ ਉਸ ਤਰ੍ਹਾਂ ਹੁੰਦਾ ਹੈ ਵੀ ਮਤਲਬ ਅੰਦਰੋਂ ਕੁਝ ਹੋ ਰਿਹਾ, ਇਹਨਾਂ ਨੂੰ ਯੂਜ਼ ਕਰ ਲਓ ਕਿਤੇ ਨਾ ਕਿਤੇ, ਹੋਰੇ ਕੁਝ ਉਹ ਜਿੰਨਾ ਚਿਰ ਉਹ ਚੀਜ਼ ਜੇ ਸਟੋਰ ਤੇ ਮੇਰੇ ਵਰਗੀ ਕੀ ਕਰਦੀ ਹੈ ਨਾ, ਜੇ ਸਟੋਰ ਤੇ ਕੋਈ ਵਧੀਆ ਜਿਹਾ ਫਲਾਵਰ ਕੋਈ ਪੋਟ ਦੇਖ ਲੈਂਦੇ, ਜਿੰਨਾ ਚਿਰ ਉਹਨੂੰ ਘਰ ਚੱਕ ਕੇ ਲੈਣ ਆਵਾਂ ਨਾ, ਉਹਨਾਂ ਚਿਰ ਆਈਡੀਆ ਸਹੀ ਹੈਗਾ ਕਿ ਕੁਛ ਥੋੜੇ ਜਿਹੇ ਉੱਥੇ ਭੇਜਦੇ ਜਾਓ, ਹੈ ਨਾ? ਮੈਂ ਉੱਥੇ ਸ਼ਹਿਰੀ ਕਮੇਟੀਆਂ ਦਾ ਕਾਰੋਬਾਰ ਕਰਦੀ ਹਾਂ, ਕਮੇਟੀਆਂ ਦੇ ਵਿੱਚ ਪਈ ਹੋਈਆਂ ਲੌਂਗ ਟਾਈਮ ਤੋਂ, ਠੀਕ ਹੈ, ਮੈਂਬਰ ਨੇ ਕੋਈ 20 ਮੈਂਬਰ ਆ ਅਸੀਂ, ਬਹੁਤ ਬੜੀ ਜ਼ਿੰਮੇਵਾਰੀ ਹੈ ਰਮਨ ਜੀ, ਕਮੇਟੀਆਂ ਦੀ ਬੜੀ ਜ਼ਿੰਮੇਵਾਰੀ ਹੈ, ਬਹੁਤ ਜ਼ਿੰਮੇਵਾਰੀ। ਪਰ ਪਤਾ ਕੀ ਗੱਲ ਆ, ਮੈਂਬਰ ਹੀ ਇੰਨੇ ਵਧੀਆ ਨੇ, ਸਾਰੇ ਪਿੰਡ ਵਾਲੇ ਨੇ, ਕੋਈ ਆਪਾਂ ਬਾਹਰ ਦਾ ਵਿੱਚ ਰੱਖਿਆ ਨਹੀਂ। ਠੀਕ ਹੈ, ਗੁੱਡ, ਹਾਂਜੀ, ਅੱਧੀ ਪਿੰਡ ਵਾਲੇ ਨੇ, ਜਿਹੜਾ ਕੋਈ ਭੱਜਣ ਵਾਲਾ, ਕਿਉਂ ਕਿਰਾਏ ਵਾਲਾ ਹੋਊ, ਜਿਹੜਾ ਕੋਈ ਭੱਜ ਜੂ, ਉਹਦੀ ਕੋਈ ਅਗਲਾ ਕਿਸ਼ਤ ਟਾਈਮ ਤੇ ਨਹੀਂ ਦਊਗਾ। ਮੈਂ ਕੀ ਕਰਦੀ ਹਾਂ ਸ਼ੈਰੀ ਜੀ, ਇੱਥੇ ਜੇ ਆਪਾਂ ਪੈਸੇ ਜੋੜ ਵੀ ਲਵਾਂਗੇ, ਆਪਾਂ ਖਰਚ ਦਵਾਂਗੇ, ਜਿਹੜੀ ਹੁਣ ਆਪਾਂ ਕੋਈ ਮਿਨੀਮਮ ਆਪਾਂ ਕੋਈ ਕਾਰੋਬਾਰ ਤੋਰਿਆ ਹੋਇਆ ਵੀ ਕੋਈ ਇੰਸਟਾਲਮੈਂਟ ਤੇ ਲਾ ਲਓ, ਉਹਨੂੰ ਫਿਰ ਆਪਾਂ ਨੂੰ ਥੋੜੀ ਜਿਹੀ ਖਾਜ ਰਹਿੰਦੀ ਆ ਵੀ ਆਪਾਂ ਇਹ ਕਿਸ਼ਤ ਕੱਢਣੀਆਂ ਕੱਢਣੀਆਂ, ਰਾਈਟ? ਠੀਕ ਹੈ, ਹਾਂਜੀ। ਮੈਂ ਉਹ ਕਮੇਟੀਆਂ ਅੱਜ ਤੋਂ 12 ਸਾਲ ਪਹਿਲਾਂ ਉਹ ਕਮੇਟੀਆਂ 'ਚ ਵੀ ਪਈ ਸੀ ਯਾਰ, ਉੱਥੇ ਇੰਡੀਆ ਰਹਿੰਦੀ ਸੀ ਜਦੋਂ ਵੀ ਛੋਟੀਆਂ ਪਾਉਂਦੀ ਸੀ, ਚਲੋ ਹੁਣ ਮੰਨ ਲਓ ਵੀ ਥੋੜੀਆਂ ਵੱਡੀਆਂ ਦੇ ਵਿੱਚ ਪੈਰ ਆ, ਵੀ ਹੁਣ ਜੇ ਆਪਾਂ ਉੱਥੇ ਦੀ 5000 ਵੀ ਕਿਸ਼ਤ ਤਾਂ ਇੱਥੇ ਦਾ ਆਪਾਂ ਮੰਨੀਏ ਵੀ ਆਪਣਾ $100 ਹੋਇਆ ਨਾ, ਹਾਂ 5000 ਵੀ ਉੱਥੇ ਦਾ ਤੇ ਬਹੁਤ ਹੈ, ਸੇਵਿੰਗ ਕਰ ਲੈਂਦੀ ਆ। ਲਾਸਟ ਈਅਰ ਮੈਂ ਇੰਡੀਆ ਗਈ ਤਾਂ ਮੈਂ ਤੁਹਾਨੂੰ ਸੱਚ ਕਰਕੇ ਤੁਸੀਂ ਜਾਣਿਓ, ਮੇਰੀ ਉੱਥੇ 2 ਲੱਖ ਦੀ ਕਮੇਟੀ ਪਾਈ ਹੋਈ ਸੀ, ਮੈਂ ਜਦੋਂ ਜਿਹੜੇ ਮਹੀਨੇ ਉੱਥੇ ਗਈ ਤਾਂ ਮੇਰੀ ਕਮੇਟੀ ਐਂਡ ਵਾਲੀ ਕਮੇਟੀ ਚੱਕਣ ਵਾਲੀ ਮੈਂ ਹੀ ਹੁੰਦੀ ਆ, ਮੈਂ ਵਿਚਕਾਰ ਕਦੇ ਕਮੇਟੀ ਚੱਕੀ ਨਹੀਂ, ਕਿਉਂਕਿ ਪ੍ਰੋਫਿਟ ਐਂਡ ਦੇ ਵਿੱਚ ਬਹੁਤਾ ਮਿਲਦਾ ਵਾ ਨਾ। ਠੀਕ ਹੈ, ਠੀਕ ਹੈ, ਹਾਂਜੀ, ਮੇਰੀ 2 ਲੱਖ ਵਾਲੀ ਕਮੇਟੀ ਪੂਰੀ ਹੋ ਗਈ। ਠੀਕ ਹੈ, ਫਿਰ ਤੁਹਾਨੂੰ ਪਤਾ ਨਾ ਵੀ ਉਹ ਖਾਜ ਜਨਾਨੀਆਂ ਵਾਲੀ ਸੁਨਿਆਰ ਆਪਣੇ ਲੁਧਿਆਣੇ ਨੇ, ਸਰਦਾਰ ਵਾਲਿਆਂ ਦਾ ਸਟੋਰ ਆ, ਬਹੁਤ ਵਧੀਆ ਉਹਨਾਂ ਦੇ ਗਹਿਣੇ ਬਹੁਤ ਵਧੀਆ ਹੁੰਦੇ ਨੇ। ਅੱਛਾ ਜੀ, ਉੱਥੇ ਗਈ ਤਾਂ ਉੱਥੇ ਦੇਖਿਓ, ਉੱਥੇ ਚੂੜੀਆਂ ਗਜਰਾ ਟਾਈਪ ਚੂੜੀਆਂ, ਥੋੜਾ ਜਿਹਾ ਵਾਈਟ ਕੋਟ, ਥੋੜਾ ਜਿਹਾ ਦੂਜਾ, ਬੜੇ ਹੀ ਵਧੀਆ ਚਾਰ ਐਨ ਤਿਆਰ ਹੋਏ ਪਏ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਦੀ ਇਹਨਾਂ ਦਾ ਕੀ ਰੇਟ ਆ, ਜਦੋਂ ਸੋਨਾ ਸੀਗਾ 2012 ਸਾਲ ਦੇ ਵਿੱਚ 28000 ਨੂੰ ਤੋਲਾ। ਸਹੀ ਗੱਲ ਹੈ, ਹਾਂਜੀ। ਕਹਿੰਦੇ ਜੀ ਇਹ ਤੁਹਾਡੀਆਂ ਚਾਰੇ ਚੂੜੀਆਂ 2,37,000 ਚ ਬਣ ਗਈਆਂ। ਅੱਛਾ, ਕਹਿੰਦੇ ਵੀ ਪੈਕ ਕਰ ਦੋ ਕਮੇਟੀ ਤਾਂ ਹੁਣ ਹੱਥ ਚ ਆਈ ਹੋ ਗਈ। ਲਓ ਜੀ ਰਮਨ ਜੀ, ਬਸ ਪੁੱਛੋ ਨਾ, ਤੁਸੀਂ ਤੇ ਚੰਗੀ ਬਚਤ ਕਰ ਰਹੇ ਹੈਗੇ ਹੋ ਸੋਨਾ ਬਣਾ ਬਣਾ ਕੇ ਨਾ।
ਮੈਂ ਇਹ ਸੋਚ ਲੈਣੀ ਆ ਵੀ ਜੇ ਮੈਂ ਹੁਣ 2,37,000 ਦਾ ਸੋਨਾ ਇਕੱਠਾ ਕਰ ਦਿਆ ਸ਼ੈਰੀ ਜੀ, ਇਹ ਵੀ ਇੱਕ ਪ੍ਰੋਪਰਟੀ ਆ, ਜੇ ਆਪਾਂ ਨੂੰ ਕੋਈ ਔਖਾ ਟਾਈਮ ਆਵੇ ਤਾਂ ਆਪਾਂ ਇਸ ਨੂੰ ਵੇਚ ਕੇ ਵੀ ਆਪਣਾ ਕੰਮ ਸਾਰ ਸਕਦੇ ਆ। ਵੈਰੀ ਨਾਈਸ, ਵੈਰੀ ਬਿਊਟੀ ਵਿਦ ਬ੍ਰੇਨ ਰਮਨ ਜੀ, ਅਮੇਜ਼ਿੰਗ ਬਿਊਟੀਫੁਲ। ਇਸ ਦੇ ਨਾਲ ਹੀ ਇੱਕ ਹੋਰ ਬ੍ਰੇਕ ਮਿਲਦੇ ਆ ਬ੍ਰੇਕ ਤੋਂ ਬਾਅਦ। ਪੱਪੂ ਸਵੀਟਸ, ਵਾਹ ਬਈ ਵਾਹ, ਅਸੀਂ ਕਰਦੇ ਹਾਂ ਵੈਜੀਟੇਰੀਅਨ ਅਤੇ ਨਾਨ ਵੈਜੀਟੇਰੀਅਨ ਖਾਣੇ ਦੀ ਕੇਟਰਿੰਗ। ਮਿਠਾਈਆਂ $3.99 a pound. Always fresh buffet. Sitting capacity for 50 people. Occasion chai koi bhi hove, yaad rakho Pappu Sweets. For more information, call Pappu Sweets. We are located at Major Intersection, William Parkway, Chrysler Drive. Mystic Brokerage, tuhadiyan car insurance sambandhi zarurtan da ikko ik solution. ਜੋ ਕਰਦਾ ਹੈ ਤੁਹਾਡੀ ਬਚਤ ਬਲੈਕ ਕਾਰਡ, ਗ੍ਰੀਨ ਕਾਰਡ ਤੇ ਲਾਇਬ੍ਰੇਰੀ ਵਿੱਚ। ਆਪਣੀ ਇੰਸ਼ੋਰੈਂਸ ਨੂੰ ਰੀਨਿਊ ਕਰਵਾਉਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਮਿਲੋ ਟੈਕਸੀ ਤੇ ਲੀਮੋਜ਼ੀਨ ਦੇ ਸਪੈਸ਼ਲਿਸਟ। ਮੈਡੀਲੀਅਨਸ ਲਈ ਫਾਈਨੈਂਸ ਫੈਸਿਲਿਟੀ ਵੀ ਅਵੇਲੇਬਲ ਹੈ। ਅਸੀਂ ਕਰਾਂਗੇ ਸੇਵ ਤੁਹਾਡੀ ਮਨੀ। ਕਿਸੇ ਵੀ ਜਾਣਕਾਰੀ ਲਈ ਕਾਲ ਕਰੋ 7183497610 ਤੇ। ਕੰਟੈਕਟ ਕਰੋ ਫਰਵਰੀ 2014 ਦੀ ਇੰਡੀਵਿਜੁਅਲ ਮੈਡੀਲੀਅਨ ਆਕਸ਼ਨ ਲਈ। ਕੁਨਾਲ ਜਵੈਲਰ ਦੇ ਗਹਿਣੇ, ਵਾਹ ਭਾਈ ਵਾਹ ਕਿਆ ਕਹਿਣੇ, ਗਹਿਣਿਆਂ ਨਾਲ ਭਰ ਲੈ ਜਾਓ, ਘਰ ਵਾਲੀ ਨੂੰ ਹੂਰ ਬਣਾਓ। ਕੁਨਾਲ ਜਵੈਲਰ ਤੇ ਆਓ, ਗਹਿਣਿਆਂ ਨਾਲ ਸੱਜ ਤੱਜ ਕੇ ਬਾਗੋ ਬਾਗ ਹੋ ਜਾਓ। ਅਸੀਂ ਤੁਹਾਡੀ ਪਸੰਦ ਦੇ 22 ਅਤੇ 24 ਕੈਰਟ ਦੇ ਕੜੇ, ਚੇਨ, ਕੋਇਨਸ, ਡਾਇਮੰਡ ਕੱਟ ਬੈਂਗਲਸ ਆਰਡਰ ਤੇ ਤਿਆਰ ਕਰਦੇ ਹਾਂ। ਗਹਿਣਿਆਂ ਦੀ ਰਿਪੇਅਰ ਵੀ ਇੱਥੇ ਹੀ ਕਰਦੇ ਹਾਂ। ਤੁਸੀਂ ਆਪਣੀ ਰਾਸ਼ੀ ਦੇ ਬਰ ਸਟੋਨ ਵੀ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਡਾਇਮੰਡ ਜਵੈਲਰੀ ਦੀ ਇੱਕ ਤੋਂ ਵੱਧ ਇੱਕ ਵੈਰਾਈਟੀ ਹੈ। ਹੋਰ ਜਾਣਕਾਰੀ ਲਈ ਬਿੱਟੂ ਨੂੰ ਹੁਣੇ ਕਾਲ ਕਰੋ 7184787200। ਯਾਦ ਰੱਖੋ ਕੁਨਾਲ ਜਵੈਲਰ, 37-08 74 ਸਟਰੀਟ, ਜੈਕਸਨ ਹਾਈਟਸ, ਨਿਊਯਾਰਕ। ਟੈਕਸ ਪ੍ਰੋਬਲਮ? ਨੋ ਪ੍ਰੋਬਲਮ, ਕੰਪਿਊਟੈਕਸ ਆਈਐਨਸੀ ਆਓ ਤੇ ਆਪਣੇ ਟੈਕਸਾਂ ਦਾ ਮਸਲਾ ਸੁਲਝਾਓ। ਕੰਪਿਊਟੈਕਸ ਆਈਐਨਸੀ ਬਿਜ਼ਨਸ ਅਤੇ ਪਰਸਨਲ ਇਨਕਮ ਟੈਕਸ, ਅਸੀਂ ਪੇਰੋਲ ਐਂਡ ਸਰਟੀਫਾਈਡ ਪੇਰੋਲ ਟੈਕਸਿਸ, MTA ਟੈਕਸਿਸ, ਵਰਕਰਸ ਕੰਪਨਸੇਸ਼ਨ, ਬੁੱਕ ਕੀਪਿੰਗ ਆਦਿ ਵੀ ਕਰਦੇ ਹਾਂ। ਕੰਪਿਊਟੈਕਸ ਆਈਐਨਸੀ ਹਰ ਵੇਲੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। 20 ਸਾਲਾਂ ਦਾ ਤਜਰਬਾ, ਵੀ ਕਵਰ ਆਲ 50 ਸਟੇਟਸ। ਅਸੀਂ ਪੰਜਾਬੀ, ਉਰਦੂ ਅਤੇ ਹੋਰ ਵੀ ਭਾਸ਼ਾ ਬੋਲਦੇ ਹਾਂ। ਵਧੇਰੀ ਜਾਣਕਾਰੀ ਲਈ ਸਾਨੂੰ ਕੰਟੈਕਟ ਕਰੋ 7183715555, 7184265695. Brain Furniture of Punjab Nawashahar proudly announces their brand new showroom. Come and see variety of furniture for living room, dining room, bedroom, kids room, office furniture and more. Buy ready made or custom made, Brain Furniture can do it all. Te apni pasand da furniture khareedo. Balinder Singh ji nu aaj hi call karo 7188494530 or 9177748566. Preet Furniture. ਵੈਲਕਮ ਬੈਕ ਜੀ। ਬੱਚਤ ਦੀ ਹੋ ਰਹੀ ਹੈ ਗੱਲ, ਕੀ ਕਰਦੇ ਹੋ ਤੁਸੀਂ ਬੱਚਤ ਦੇ ਲਈ, ਜਿਸ ਦੇ ਚਲਦੇ ਤੁਸੀਂ ਵੱਖਰੀ ਵੱਖਰੀ ਗੱਲਾਂ ਵੱਖਰੇ ਵੱਖਰੇ ਸੁਝਾਵ ਦੇ ਰਹੇ ਹੈਗੇ। ਉਮੀਦ ਕਰਦੇ ਹਾਂ ਸਾਰਿਆਂ ਨੂੰ ਜੋ ਹੈ ਉਸ ਦੇ ਨਾਲ ਕੁਝ ਬੱਚਤ ਹੋਏਗੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਅਮਰਜੀਤ ਭੈਣ ਜੀ, ਕਿੱਦਾਂ ਠੀਕ ਹੋ? ਹਾਂਜੀ ਠੀਕ ਆ ਤੁਸੀਂ? ਹੁਣ ਤੇ ਵਧੀਆ ਟਾਈਮ ਪਾਸ ਹੋ ਗਿਆ, 4:15 ਤੱਕ ਸ਼ੋਅ ਹੋ ਗਿਆ। ਸਾਡੇ ਤਾਂ 12 ਵਜੇ ਆ। ਤਾਂ ਫਿਰ ਤੁਹਾਡੇ 12 ਵਜੇ ਮੈਂ ਕੀ ਕਰ ਸਕਦੀ, ਮੈਂ ਤੇ ਆਪਣਾ ਟਾਈਮ ਦੱਸਣਾ ਹੈਗਾ। ਕੁਛ ਬਚਤ ਕਰਦੇ ਹੋ, ਪੈਸੇ ਜੋੜਦੇ ਹੋ? ਹਾਂਜੀ ਮੈਂ ਜਰੂਰ ਜੋੜਦੀ। ਸਾਡੇ ਘਰ ਦੇਖ ਲਾ, ਸਾਰੇ ਜਿਹੜੇ ਕੰਮ ਕਰਦੇ ਆ, ਤਾਂ ਕਿਸੇ ਕੋਲ ਪੈਸੇ ਨਹੀਂ ਹੋਣਗੇ। ਕਿਸੇ ਕੋਲ ਪੈਸੇ ਨਹੀਂ ਹੋਣਗੇ? ਹਾਂਜੀ ਮੈਂ ਕੰਮ ਨਹੀਂ ਕਰਦੀ, ਪਰ ਮੇਰੇ ਕੋਲ ਜਰੂਰ ਪੈਸੇ ਹੋਣਗੇ। ਇਹੀ ਤਾਂ ਸੁਗੜ ਔਰਤਾਂ ਦੀ ਖਾਸੀਅਤ ਹੈ। ਕਹਿੰਦੇ ਆ ਔਰਤ ਉਹੀ ਜਿਹੜੀ ਖਾਲੀ ਰਸੋਈ ਤੋਂ ਵੀ ਸਬਜ਼ੀ ਬਣਾ ਲਿਆਵੇ ਤੇ ਉਸਦੇ ਕੋਲ ਜ਼ਰੂਰਤ ਦੇ ਟਾਈਮ ਤੇ ਕੁਝ ਨਾ ਕੁਝ ਪੈਸੇ ਜ਼ਰੂਰ ਹੋਣ। ਮੇਰੇ ਕੋਲ ਵੀ ਜੇ ਹੁਣ ਕੋਈ ਵੀ
ਮੈਂ ਫੈਮਿਲੀ ਚ ਕਿਸੇ ਨੂੰ ਪੁੱਛਾਂ ਨਾ $1,000 ਦੇ ਦੋ ਤਾਂ ਕਿਸੇ ਕੋਲ ਨਹੀਂ ਲੱਭਣੇ, ਕਿਸੇ ਕੋਲ ਨਹੀਂ ਲੱਭਣੇ, ਠੀਕ ਹੈ, ਪਰ ਮੇਰੇ ਕੋਲ ਜਰੂਰ ਹੋਣਗੇ। ਆ ਦੱਸਤਾ ਜੇ ਹੁਣ ਤੁਸੀਂ ਕਿ ਤੁਹਾਡੇ ਕੋਲ ਪੈਸੇ ਹੈਗੇ ਆ, ਓਕੇ ਹੋਈ ਲਾਈਵ ਤੇ ਏਦਾਂ ਹੋਣਾ, ਮੈਂ ਖਰਚ ਮੈਨੂੰ ਲੋੜ ਨਹੀਂ ਪੈਂਦੀ ਖਰਚਣ ਦੀ, ਕਿ ਜਦੋਂ ਮੈਂ ਜਦੋਂ ਲੈਂਦੀ ਉਹ ਖਰਚ ਲੈਂਦਾ ਹੈਗਾ, ਮੇਰੇ ਪੈਸੇ ਫਿਰ ਉਹਦਾ ਬਚੇ ਰਹਿੰਦੇ। ਮੈਂ ਮੇਰਾ ਘਰ ਵਾਲੇ ਦਾ ਗਰਮੀਆਂ ਗਰਮੀਆਂ ਕੰਮ ਕਰਦਾ, ਮੈਂ ਉਦੋਂ ਬਚਾ ਲੈਂਦੀ ਹਾਂ। ਬਿਲਕੁਲ ਠੀਕ, ਰੋਜ਼ ਵੀ ਜਿੱਦਾਂ ਰੋਜ਼ ਦਾ ਮੈਂ$1 ਜਿੱਦਾਂ ਕੱਢਣਾ ਹੀ ਕੱਢਣਾ ਘਰ ਦੇ ਵਿੱਚ। ਹਾਂਜੀ ਬਿਲਕੁਲ ਠੀਕ, $1 ਕੱਢੇ ਵੀ ਉਹਨੇ ਕਿੰਨੇ ਫਰਕ ਪੈ ਜਾਂਦਾ, ਤਾਂ ਲੋੜ ਹੋਵੇ ਬੰਦਾ ਖਰਚ ਲੈਂਦਾ, ਕਿਸੇ ਨੂੰ ਚਾਹੀਦਾ ਵੀ ਹੁੰਦਾ। ਤੇ ਕੰਮ ਤੇ ਆ ਉੱਥੇ ਵੀ ਜ਼ਰੂਰ ਕੱਢਣੇ ਕੱਢਣੇ। ਵੈਰੀ ਨਾਈਸ, ਵੈਰੀ ਨਾਈਸ, ਵੈਰੀ ਨਾਈਸ ਅਮਰਜੀਤ ਭੈਣ ਜੀ, ਇੱਦਾਂ ਹੀ ਰਹੋ, ਸਾਰੇ ਜਣੇ ਕੁਝ ਨਾ ਕੁਝ ਸੇਵਿੰਗ ਕਰੋ, ਪਰ ਦੱਸੋ ਮੈਨੂੰ ਵੱਖਰੇ ਵੱਖਰੇ ਤਰੀਕੇ ਕਿਸ ਤਰ੍ਹਾਂ ਆਪਾਂ ਪੈਸੇ ਸੇਵ ਕਰ ਸਕਦੇ ਹੈਗੇ ਆ। ਸਤਿ ਸ਼੍ਰੀ ਅਕਾਲ ਜੀ, ਹਾਂਜੀ ਕੌਣ ਗੱਲ ਕਰ ਰਹੇ ਹੋ? ਮੈਂ ਮੁਖਤਾਰ ਸਿੰਘ ਗੱਲ ਕਰ ਰਿਹਾ ਜੀ, ਕੈਲੀਫੋਰਨੀਆ ਜੀ। ਸਰ ਹਾਂਜੀ ਜੀ, ਕਿਵੇਂ ਸੇਵਿੰਗ ਕਰਦੇ ਹੋ ਮੁਖਤਿਆਰ ਜੀ? ਹਾਂਜੀ ਹਾਂਜੀ ਸੇਵ ਕਰਦੇ ਆ ਜੀ। ਕੀ ਕਰਦੇ ਹੋ, ਮਤਲਬ ਕੀ ਕਰਨਾ ਚਾਹੀਦਾ ਹੈ, ਤੁਸੀਂ ਕੀ ਕਰਦੇ ਹੋ? ਵੇਖੋ ਜੀ, ਮੰਥਲੀ ਤੁਸੀਂ ਪਹਿਲਾਂ ਦੇ ਆਪਣਾ ਵੇਖੋ ਤਾਂ ਪੈਸੇ ਕਿੰਨੇ ਲੈਂਦੇ ਜੀ? ਹਾਂ ਪੈਸੇ ਕਿੰਨੇ ਆਉਂਦੇ ਆ, ਕਿੰਨੇ ਪੈਸੇ ਲੈਂਦੇ ਜੀ, ਉਹਨੂੰ ਆਪਣੇ ਸਾਰੇ ਪੂਰੇ ਮਹੀਨੇ ਦੇ ਵਿੱਚ ਉਹਨੂੰ ਵੰਡੋ, ਕਿਹੜੇ ਕਿਹੜੇ ਬਿੱਲ ਵਾ, ਕਿੰਨਾ ਖਰਚਾ ਕਰਨਾ, ਕਿੰਨੀ ਬਚਤ ਕਰਨੀ ਆ ਜੀ। ਠੀਕ ਹੈ, ਤੇ ਮੈਂ ਜਿੱਦਾਂ ਜੀ ਆਪਣਾ ਆਪਣੀ ਲਾਈਫ ਇੰਸ਼ੋਰੈਂਸ ਕਰਾਈ ਆ, ਆਪਣੀ ਕਰਾਈ, ਆਪਣੀ ਵਾਈਫ ਦੀ ਕਰਾਈ ਆ ਜੀ, ਇੱਥੇ ਵੀ ਕਰਾਈ ਆ, ਉਹ ਇੰਡੀਆ 'ਚ ਵੀ ਕਰਾਈ ਹੋਈ ਆ। ਹਾਂਜੀ, ਇਸ ਤਰ੍ਹਾਂ ਇਹ ਤੁਸੀਂ ਆਪਣੀ ਇਨਸ਼ੋਰੈਂਸ ਕਰਾਓ ਜਾਂ ਹੋਰ ਕੋਈ ਆਪਣੇ ਖਾਤਾ ਆਪਣੇ ਸੇਵਿੰਗ ਅਕਾਊਂਟ ਖੋਲੋ, ਉਹਦੇ ਵਿੱਚ ਮੰਥਲੀ ਆਪਣੇ ਜਿਹੜੇ ਪੈਸੇ ਵੱਖਰੇ ਸੇਵ ਕਰੋ। ਠੀਕ ਹੈ, ਜੇ ਤੁਹਾਡੇ ਬੈਂਕ 'ਚ ਹੋਣਗੇ ਤਾਂ ਉਹ ਸੇਵ ਰਹਿਣਗੇ, ਜੇ ਤੁਹਾਡੇ ਕੋਲ ਆ ਤਾਂ ਉਹ ਵਰਤੇ ਜਾਣਗੇ, ਉਹ ਵਰਤੇ ਜਾਣਗੇ। ਠੀਕ ਹੈ, ਹਾਂਜੀ, ਇਹ ਕਰਕੇ ਤੁਸੀਂ ਲਾਈਫ ਇਨਸ਼ੋਰੈਂਸ ਵਗੈਰਾ ਕਰਾ ਕੇ ਰੱਖੋ, ਹੁਣ ਉਹਦੇ ਨਾਲ ਤੁਹਾਡੇ 10-12 ਸਾਲ ਦੀ ਸਕੀਮ ਹੋਊਗੀ, ਤੇ ਤੁਹਾਡਾ 10-12 ਸਾਲਾਂ ਬਾਅਦ ਤੁਹਾਡੇ ਕੋਲ ਜੇ ਤੁਸੀਂ $200 ਕੱਢੋਗੇ ਤੁਹਾਡੇ ਕੋਲ 10-12 ਸਾਲਾਂ ਦੇ ਵਿੱਚ ਘੱਟ ਤੋਂ ਘੱਟ $25,000 ਇਕੱਠਾ ਹੋ ਜਾਊਗਾ। ਬਿਲਕੁਲ ਠੀਕ ਹੈ। ਅੱਛਾ, ਜਿਹੜੇ ਇੰਡੀਆ ਸੇਵਿੰਗ ਦਾ ਉਹਨਾਂ ਨੇ ਤਰੀਕਾ ਦੱਸਿਆ ਉਹ ਤੁਹਾਨੂੰ ਠੀਕ ਲੱਗ ਰਿਹਾ, ਕੁਝ ਹੋਣਾ ਚਾਹੀਦਾ, ਇਸ ਤਰ੍ਹਾਂ ਕਰ ਸਕਦੇ ਆ? ਇੰਡੀਆ ਕਮੇਟੀਆਂ ਵਾਲਾ ਮੇਰੇ ਖਿਆਲ ਨਾਲ ਤਾਂ ਨਹੀਂ ਠੀਕ ਹੋਣਾ ਚਾਹੀਦਾ ਜੀ, ਨਹੀਂ, ਪਰ ਜੇ ਫੇਥਫੁਲ ਹੈ, ਜੇ ਜੇ ਸਾਰੇ ਜਣੇ ਆਪਣੇ ਹੈਗੇ ਆ ਤੇ ਫਿਰ ਉਹਦੇ ਵਿੱਚ ਤੁਸੀਂ ਆਪਣੇ ਕਰ ਸਕਦੇ, ਨਾਲੇ ਉਹਦੇ ਵਿੱਚ ਤੁਹਾਡੀ ਵੈਸੇ ਤੁਸੀਂ ਇਨਸ਼ੋਰਡ ਹੁੰਦੇ ਜੀ ਉਹਦੇ ਵਿੱਚ, ਹੋਰ ਵੀ ਜਾਂ ਫਿਰ ਆਪਣੇ ਬੈਂਕ ਦੇ ਵਿੱਚ ਬੈਂਕਰ ਦੀਆਂ ਕਾਫੀ ਵਧੀਆ ਵਧੀਆ ਸਕੀਮਾਂ ਉੱਥੇ ਵੀ ਹੈਗੀਆਂ ਜੀ ਜੀ ਜੀ। ਚੰਗਾ ਲੱਗ ਰਿਹਾ, ਮੈਂ ਸੋਚ ਰਹੀ ਸੀ ਕਿ ਤੁਸੀਂ ਕੋਈ ਇਸ ਬਾਰੇ ਕੋਈ ਮਤਲਬ ਗੱਲ ਜਿਹੜੀ ਆ ਉਹ ਖਿਆਲ ਹੀ ਨਹੀਂ ਕਰੋਗੇ, ਪਰ ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਸ਼ੈਰੀ ਭੈਣ ਜੀ, ਕੀ ਹਾਲ ਚਾਲ ਹੈ? ਹਾਂਜੀ ਬਿਲਕੁਲ ਠੀਕ ਜੀ, ਤੁਸੀਂ ਸੁਣਾਓ? ਹਾਂ ਠੀਕ ਹੈ, ਠੀਕ ਹੈ। ਮੈਂ ਤੁਹਾਡਾ ਪ੍ਰੋਗਰਾਮ ਬਹੁਤ ਦੇਰ ਤੋਂ ਦੇਖਦੀ ਹਾਂ, ਬਹੁਤ ਵਾਰੀ ਕਾਲ ਮਿਲਾਈ ਪਰ ਮਿਲਦੀ ਨਹੀਂ ਸੀ, ਪਰ ਬਹੁਤ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਤੁਹਾਡੇ ਨਾਲ ਗੱਲ ਮਿਲ ਗਈ। ਕਾਲ ਥੈਂਕ ਯੂ ਸੋ ਮਚ। ਮੈਨੂੰ ਦੱਸੋ ਤੁਸੀਂ ਕੌਣ ਬੋਲ ਰਹੇ ਹੋ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਹਾਂਜੀ ਹਾਂਜੀ, ਮੈਂ ਸਰਬਜੀਤ ਬੋਲਦੀ, ਮੈਂ ਸੈਕਰਾਮੈਂਟੋ ਤੋਂ ਬੋਲਦੀ ਹਾਂ। ਓਕੇ, ਸੈਕਰਾਮੈਂਟੋ ਤੋਂ ਬੋਲ ਰਹੇ ਹੋ, ਹਾਂਜੀ। ਤੁਸੀਂ ਬਹੁਤ ਜ਼ਿਆਦਾ ਨਾਈਸ ਸ਼ੋਅ ਕਰਦੇ ਆ। ਥੈਂਕ ਯੂ, ਥੈਂਕ ਯੂ, ਥੈਂਕ ਯੂ। ਤੁਸੀਂ ਸਾਰੇ ਮੇਰੇ ਵਿਊਅਰਸ ਬਹੁਤ ਖਾਸ ਹੋ, ਪਤਾ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਜਦੋਂ ਕੋਈ ਗੈਸਟ ਆਉਂਦਾ ਸਾਡੇ ਸਟੂਡੀਓ ਦੇ ਵਿੱਚ ਔਰ ਤੁਸੀਂ ਸਾਰੇ ਉਸ ਗੈਸਟ ਨੂੰ ਨਾ ਸਿਰ ਮੱਥੇ 'ਤੇ ਚੱਕ ਲੈਂਦੇ ਹੋ, ਤੁਸੀਂ ਉਹਨਾਂ ਨੂੰ ਜਿਹੜਾ ਇੰਨਾ ਐਪਰੀਸ਼ੀਏਟ ਕਰਦੇ ਹੋ, ਅਤੇ ਉਹ ਜਾ ਕੇ ਸਾਰੀ ਜਗ੍ਹਾ ਦੱਸਦੇ ਆ ਵੀ ਗੈਟ ਪੰਜਾਬੀ ਦੇ ਜਿਹੜੇ ਵਿਊਅਰਸ ਨੇ, ਜਿਹੜੇ ਦਰਸ਼ਕ ਨੇ, ਉਹ ਖਾਸ ਬਣਾਉਂਦੇ ਆ ਸ਼ੋਅ ਨੂੰ। ਜਿਹੜੇ ਅਸੀਂ ਅਸੀਂ ਤਾਂ ਇੱਕ ਕੰਮ ਕਰ ਰਹੇ ਹਾਂ, ਹੈ ਨਾ, ਸਾਨੂੰ ਚਲੋ ਅਸੀਂ ਕੋਈ ਟੌਪਿਕ ਲੈ ਆਏ, ਪਰ ਜੇਕਰ ਤੁਸੀਂ ਗੱਲ ਕਰਦੇ ਹੋ ਤੁਹਾਡੀ ਗੱਲਾਂ ਸੁਣਨ ਨੂੰ ਹੋਰ ਲੋਕ ਬੈਠੇ ਹੁੰਦੇ ਆ। ਮੈਨੂੰ ਫੋਨ ਨੰਬਰ ਵੀ ਚਾਹੀਦਾ ਹੈਗਾ, ਮੇਰੇ ਕੋਲ ਹੈ ਨੀ ਉਹਨਾਂ ਦਾ ਨੰਬਰ। ਅੱਛਾ ਅੱਛਾ,
ਤੇ ਮਾਰੇ ਮੈਂ ਨਾ ਮੈਂ ਤੁਹਾਨੂੰ ਆਪਣਾ ਫੋਨ ਨੰਬਰ ਵੀ ਦੱਸ ਦੇਣੀ ਸ਼ੋਅ ਤੇ ਪੇਸ਼ਕ ਹੈ ਨਾ, ਕਿਉਂਕਿ ਮੈਂ ਨਾ ਉਹਨਾਂ ਨੂੰ ਕੁਛ ਦੱਸਾਂ ਕਿ ਉਹਨਾਂ ਨੂੰ ਦੱਸਣਾ ਕਿ ਬਿਲਕੁਲ ਫਿਕਰ ਨਾ ਕਰਨ, ਕਿਉਂਕਿ ਜਦੋਂ ਕਹਿੰਦੇ ਤੁਹਾਨੂੰ ਹਜੇ ਕੈਂਸਰ ਸਟਾਰਟ ਹੀ ਹੋਇਆ ਨਾ, ਇੰਡੀਆ ਇੱਕ ਡਾਕਟਰ ਵੀ ਮਤਲਬ ਲਾਈਕ ਕਿਸੇ ਪਿੰਡ ਚ ਹੈਗੀ, ਮੈਂ ਉਹਨਾਂ ਦਾ ਨਾਮ ਵੀ ਦੱਸ ਦੇਣੀ, ਉਹ ਠੀਕ ਕਰ ਦਿੰਦੇ ਆ ਮਤਲਬ ਜੇ ਸ਼ੁਰੂ ਹੋ ਰਹੀ ਆ, ਬਿਲਕੁਲ ਉਹਨਾਂ ਕੋਲ ਫਿਕਰ ਨਾ ਕਰਨ ਹਨਾ। ਅੱਛਾ ਤੁਸੀਂ ਦੱਸੋ, ਨੰਬਰ ਦੱਸੋ ਮੈਨੂੰ ਆਪਣਾ, ਕਿਸੇ ਨੂੰ ਏਦਾਂ ਦਾ ਰੋਗ ਲੱਗੇ ਨਾ, ਪਰ ਜੇ ਹੋ ਗਿਆ ਤਾਂ ਜੇ ਸ਼ੁਰੂ ਤੁਹਾਨੂੰ ਪਤਾ ਲੱਗਦਾ ਤਾਂ ਉਹਦਾ ਇਲਾਜ ਹੈਗਾ ਆ। ਓਕੇ, ਤੇ ਮੈਂ ਉਹਨਾਂ ਭੈਣ ਜੀ ਜੇ ਕਹਿਣਾ ਦੇਣ ਚਾਹੁੰਦੀ, ਜੇ ਉਹ ਭੈਣ ਜੀ ਮੇਰੇ ਸੁਣਦੇ ਆ ਤੇ ਜਾਂ ਤਾਂ ਤੁਹਾਨੂੰ ਉਹ ਨੰਬਰ ਆਪਣਾ ਨੰਬਰ ਤੁਹਾਨੂੰ ਦੇ ਦੇਣ, ਤੇ ਜਾਂ ਮੈਨੂੰ ਮਤਲਬ ਮੈਂ ਤੁਹਾਨੂੰ ਹੁਣੇ ਨੰਬਰ ਤੁਸੀਂ ਮਤਲਬ ਆਫ ਦਾ ਏਅਰ ਤੁਹਾਨੂੰ ਨੰਬਰ ਦੇ ਦਿੰਦੀ ਆ, ਉਹ ਮੈਨੂੰ ਕਾਲ ਕਰ ਲੈਣ ਕੈਂਸਰ ਦੀ ਸ਼ਿਕਾਇਤ ਦੱਸੀ ਸੀ ਹੁਣੇ ਉਹਨਾਂ ਨੂੰ ਹੈਗਾ, ਕਿਰਪਾ ਕਰਕੇ ਮੈਨੂੰ ਈਮੇਲ ਤੇ ਮੈਨੂੰ ਨੰਬਰ ਨਹੀਂ ਆਇਆ ਹੈਗਾ, ਮੈਨੂੰ ਨੰਬਰ ਭੇਜੋ ਆਪਣਾ, ਅਸੀਂ ਤੁਹਾਡੀ ਮਦਦ ਕਰਾਂਗੇ। ਓਕੇ ਜ਼ਰੂਰ, ਠੀਕ ਹੈ, ਮੈਂ ਤੁਹਾਨੂੰ ਹੁਣੇ ਈਮੇਲ ਕਰ ਦਿੰਦੀ ਹਾਂ, ਤੇ ਉਸ ਭੈਣ ਜੀ ਨੂੰ ਜੇ ਸੁਣਦੇ ਹੁਣ ਬਿਲਕੁਲ ਫਿਕਰ ਨਾ ਕਰਨ, ਕਿਉਂਕਿ ਮਤਲਬ ਇੱਕ ਪਿੰਡ ਹੈਗਾ ਗੋਪਾਲਾਂ ਦੇ ਨੇੜੇ, ਉਹ ਬਿਲਕੁਲ ਇਲਾਜ ਕਰਦੇ ਆ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਥੈਂਕ ਯੂ। ਲਓ ਜੀ, ਇਸ ਦੇ ਨਾਲ ਹੀ ਅਗਲੀ ਕਾਲ, ਬਚਤ ਬਚਤ ਬਚਤ। ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਹਾਂਜੀ, ਕੀ ਹਾਲ ਸ਼ੈਰੀ ਜੀ? ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ? ਬਸ ਵਧੀਆ ਵਧੀਆ, ਆਪਣਾ ਵੀ ਵਧੀਆ ਜੀ। ਇੱਥੇ ਪ੍ਰੋਗਰਾਮ ਦੇਖਦੇ ਸੀ, ਮੈਂ ਕਿਹਾ ਚਲੋ ਸ਼ੈਰੀ ਹੋਣਾ ਨੂੰ ਕਾਲ ਲਾਉਂਦੇ ਹਾਂ ਜੀ। ਥੈਂਕ ਯੂ ਜੀ, ਫੋਨ ਕੀਤਾ ਤੇ ਨਾਲ ਕੁਝ ਸਲਾਹ ਵੀ ਦਿਓ ਸਾਨੂੰ, ਕਿਵੇਂ ਪੈਸੇ ਜੋੜੀਏ ਅੱਜ ਕੱਲ ਦੇ ਟਾਈਮ ਦੇ ਵਿੱਚ? ਪੈਸੇ ਜੋੜਨੇ ਬੜੇ ਈਜ਼ੀ ਆ ਜੀ, ਅਮਰੀਕਾ ਦੇ ਵਿੱਚ ਆ ਕੇ ਪੈਸੇ ਨਹੀਂ ਜੋੜੂਗੇ ਤਾਂ ਫਿਰ ਕਦੋਂ ਜੋੜਨਗੇ? ਪਰ ਈਜ਼ੀ ਕਿਵੇਂ? ਕਈ ਲੋਕਾਂ ਨੂੰ ਮੈਂ ਜਾਣਦੀ, ਉਹ ਕਹਿੰਦੇ ਜੀ ਸਾਡੇ ਤੇ ਕੁਝ ਬਚਦਾ ਹੀ ਨਹੀਂ ਹੈਗਾ, ਕੋਈ ਪੈਸੇ ਹੀ ਨਹੀਂ ਬਚਦੇ ਸਾਡੇ ਕੋਲ। ਸ਼ੈਰੀ ਜੀ, ਅਸੀਂ ਵੀ ਮੈਂ ਵੀ ਇੱਥੇ ਬੜੇ ਚਿਰ ਦਾ 1995 ਦਾ ਆ, ਪਰ ਅਸੀਂ ਇੱਕ ਆਪਣਾ ਬਣਾਇਆ ਕੰਮ ਕਰਨ ਦਾ ਤਰੀਕਾ ਆ, ਜਿਹੜੇ ਪਹਿਲੇ 10 ਦਿਨ ਅਸੀਂ ਕੰਮ ਕਰਦੇ ਆ ਉਹਦੇ ਵਿੱਚ ਅਸੀਂ ਮੌਰਗੇਜ ਕਵਰ ਕਰਦੇ ਹਾਂ ਘਰ ਦੀ, ਫਿਰ ਜਿਹੜੇ ਦੂਸਰੇ 10 ਦਿਨ ਹੁੰਦੇ ਵਿੱਚ ਹੋਰ ਖਰਚੇ ਜੋ ਵੀ ਆ, ਗਰੋਸਰੀ ਆ, ਬਿੱਲ ਪੱਤੀਆਂ, ਲਾਸਟ 10 ਡੇਜ ਦੀ ਸੇਵਿੰਗ ਆ ਜੋ ਵੀ ਹੋ ਜਾਏ 2000 3000 ਐਟਲੀਸਟ, ਨੋਟ ਲੈਸ ਦੈਨ 2000, 2000 ਤੋਂ ਘੱਟ ਦਾ ਨਹੀਂ ਤਾਂ ਉੱਪਰੇ ਹੋ ਜਾਂਦੇ ਸੇਵ। ਓਕੇ, ਠੀਕ ਹੈ, ਵਾਹ, ਇੱਕ ਸਕੈਜੂਲ ਬਣਾਇਆ ਨਾ, ਸਕੈਜੂਲ ਬਣਾਇਆ, ਬਜਟਿੰਗ ਕੀਤੀ ਹੋਈ ਹੈ। ਠੀਕ ਹੈ, ਠੀਕ ਹੈ, ਮਤਲਬ ਬਚਤ ਕੀਤੀ ਜਾ ਸਕਦੀ ਹੈ, ਇਜ਼ੀ ਹੈਗੀ ਆ ਸਾਡੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਤਾਂ ਬੜੀ ਇਜ਼ੀ ਹੈਗੀ ਆ। ਮੈਂ ਜਦੋਂ ਅਮਰੀਕਾ ਦੇ ਵਿੱਚ ਆਇਆ ਸੀ ਐਟਲੀਸਟ 10-12 ਡਾਲਰ ਲੈ ਕੇ ਆਇਆ ਸੀ, ਹੁਣ ਇੱਥੇ ਮਿਲੀਅਨ ਦੇ ਹਿਸਾਬ ਨਾਲ ਕਮਾਏ ਆ। ਵੈਰੀ ਨਾਈਸ, ਹਾਰਡ ਵਰਕ ਵੀ ਕੀਤਾ ਤੇ ਪੈਸੇ ਵੀ ਜੋੜੇ ਆ। ਬਿਲਕੁਲ ਜੋੜੇ ਆ ਜੀ, ਬਿਲਕੁਲ ਜੋੜੇ, ਹਾਰਡ ਵਰਕ ਕੀਤਾ ਤੇ ਪੈਸੇ ਵੀ ਜੋੜੇ ਆ। ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ ਸਰ। ਦਰਸ਼ਕਾਂ ਨੂੰ ਮੈਨੂੰ ਪਤਾ ਹੈ ਕਿ ਹੌਸਲਾ ਮਿਲੇਗਾ, ਖਾਸ ਤੌਰ ਤੇ ਉਹ ਪਰਿਵਾਰ ਜਿਹੜੇ ਕਿ ਕਹਿੰਦੇ ਨੇ ਕਿ ਪਤਾ ਨਹੀਂ ਚੱਲਦਾ ਪੈਸੇ ਕਦੋਂ ਆਉਂਦੇ ਆ ਜੀ, ਕਦੋਂ ਖਤਮ ਹੋ ਜਾਂਦੇ ਆ। ਬਹੁਤ ਸਾਰੇ ਤਰੀਕੇ ਹੈਗੇ ਆ ਪੈਸਿਆਂ ਨੂੰ ਜੋੜਨ ਦੇ, ਔਰ ਬੱਚਤ ਬਹੁਤ ਜ਼ਰੂਰੀ ਹੈਗੀ ਹੈ ਆਉਣ ਵਾਲੇ ਭਵਿੱਖ ਦੇ ਲਈ। ਇਸ ਦੇ ਨਾਲ ਹੀ ਛੋਟਾ ਜਿਹਾ ਬ੍ਰੇਕ ਮਿਲਦੇ ਆ, ਬ੍ਰੇਕ ਤੋਂ ਬਾਅਦ। ਮਿਰਾਜ ਬੈਂਕਟ ਹਾਲ ਐਂਡ ਰੈਸਟੋਰੈਂਟ, ਵੈਡਿੰਗ ਹੋਵੇ ਜਾਂ ਬਰਥਡੇ ਪਾਰਟੀ, ਮਿਰਾਜ ਹੈ ਪਰਫੈਕਟ ਹਰ ਸੈਲੀਬ੍ਰੇਸ਼ਨ ਲਈ। ਮਿਰਾਜ ਇੰਡੀਅਨ ਕਿਊਜ਼ਿਨ ਵਿਦ ਪ੍ਰੋਪਰ ਸੀਟਿੰਗ ਫੈਸਿਲਿਟੀ, ਵਿਜ਼ਿਟਰਸ ਲਈ ਪ੍ਰਾਈਵੇਟ ਪਾਰਕਿੰਗ ਫੈਸਿਲਿਟੀ ਵੀ ਅਵੇਲੇਬਲ ਹੈ। ਵੀ ਸਾਇੰਸ ਜੋ ਕਰਦੇ ਹਨ ਪੂਰੀ ਤੁਹਾਡੀ ਹਰ ਤਰ੍ਹਾਂ ਦੀ ਪ੍ਰਿੰਟਿੰਗ ਨੀਡ, ਜਿਵੇਂ ਸਾਇੰਸ ਬੈਨਰਸ, ਅਵਾਰਡ, ਟੀ-ਸ਼ਰਟਸ ਐਂਡ ਮੈਨੀ ਮੋਰ। ਨਾਲ ਹੀ ਡਿਜ਼ਾਈਨ ਕੀਤੇ ਜਾਂਦੇ ਹਨ ਕਸਟਮ ਬਿਜ਼ਨਸ ਕਾਰਡ, ਇਹ ਕਰਦੇ ਹਨ ਫਲੈਗਸ ਤੇ ਸਾਇੰਸ ਦੀ ਸ਼ਿਪਿੰਗ ਆਲ 48 ਸਟੇਟਸ ਵਿੱਚ। ਹੋਰ ਜਾਣਕਾਰੀ ਲਈ ਕਾਲ ਕਰੋ 6 ਹੋਮਿਓਪੈਥਿਕ ਮੈਡੀਕਲ ਕਾਲਜਾਂ ਵਿੱਚ ਪੜ੍ਹਾਉਣ ਤੋਂ ਬਾਅਦ 17 ਸਾਲਾਂ ਤੋਂ ਬੇ ਏਰੀਏ ਵਿੱਚ ਤੁਹਾਡੀ ਸੇਵਾ ਕਰ ਰਿਹਾ ਹਾਂ ਹੋਮਿਓਪੈਥਿਕ ਮੈਡੀਸਨ ਅਤੇ ਟ੍ਰੀਟਮੈਂਟ ਦੇ ਰਾਹੀਂ। ਬੇਸਿਕ ਤੌਰ 'ਤੇ ਹਰ ਆਦਮੀ ਨੂੰ ਜਾਣਨੀਆਂ ਬੜੀਆਂ ਜ਼ਰੂਰੀ ਨੇ ਕਿ ਹਰ ਬਿਮਾਰੀ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਅਹਿਸਾਸ ਤੋਂ ਹੁੰਦੀ ਹੈ।
ਤੁਸੀਂ ਹਰ ਬਿਮਾਰੀ ਦੇ ਸੰਬੰਧ ਵਿੱਚ ਇਹ ਗੱਲਾਂ ਜਾਣ ਸਕੋ ਕਿ ਕੀ ਹੋ ਸਕਦਾ, ਉਹਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ, ਔਰ ਉਹਨਾਂ ਦਾ ਨਿਵਾਰਨ ਕਿਵੇਂ ਹੋ ਸਕਦਾ ਸੌਖੇ ਤਰੀਕੇ ਦੇ ਨਾਲ, ਤਾਂ ਕਿ ਉਹ ਭਿਆਨਕ ਰੂਪ ਧਾਰਨ ਕਰਨ ਤੋਂ ਪਹਿਲਾਂ ਹੀ ਛੇਤੀ ਤੋਂ ਛੇਤੀ ਉਹ ਠੀਕ ਹੋ ਸਕੇ। ਮੈਂ ਗੁਰਦੀਪ ਸਿੰਘ ਸੰਧੂ, ਤੁਹਾਡਾ ਹੋਮਿਓਪੈਥਿਕ ਕੰਸਲਟੈਂਟ, 1192 ਈਸਟ ਸੈਂਟਾ ਕਲਾਰਾ ਸਟਰੀਟ, ਸਨੋਜ਼ੇ ਦੇ ਉੱਪਰ। ਮੇਰਾ ਫੋਨ ਨੰਬਰ 4086871899। America's favorite fashion store. Visit our showroom in Chicago and New Jersey or online at sahil.com. Gina Jewelers, Sacramento, California. ਇਥੇ ਅਵੇਲੇਬਲ ਹੈ 22 ਕੈਰਟ ਗੋਲਡ ਜੁਐਲਰੀ ਤੇ ਗੋਲਡ ਕੁਆਇਨਸ। ਅਸੀਂ ਕਰਦੇ ਹਾਂ ਗੋਲਡ ਕੁਆਇਨਸ ਦੀ ਸ਼ਿਪਿੰਗ ਪੂਰੇ USA ਵਿੱਚ, ਐਕਸਕਲੂਸਿਵ ਵੈਰਾਈਟੀ ਬ੍ਰਾਈਡਲ ਸੈਟਸ ਤੇ ਬੈਂਗਲਸ ਵਿੱਚ। ਕਸਟਮਰਸ ਦੀ ਤਸੱਲੀ ਲਈ ਗੋਲਡ ਪਿਓਰਿਟੀ ਚੈੱਕ ਕਰਨ ਲਈ ਕੰਪਿਊਟਰਾਈਜ਼ਡ ਮਸ਼ੀਨ। ਅਸੀਂ ਪੇ ਕਰਦੇ ਹਾਂ ਟੌਪ ਡਾਲਰ। ਤੁਸੀਂ ਆਪਣੀ ਜੁਐਲਰੀ, ਗਹਿਣੇ ਵੀ ਰੱਖ ਸਕਦੇ ਹੋ। ਲੋਨ ਫੋਰ ਗੋਲਡ, ਆਪਣਾ ਸੋਨਾ ਰੱਖੋ ਤੇ ਲੈ ਜਾਓ ਕੈਸ਼। ਫੋਰ ਐਨੀ ਇਨਕੁਆਇਰੀ ਕਾਲ ਇੰਦਰਜੀਤ ਸਿੰਘ ਜਾਂ ਵਿਜ਼ਿਟ ਕਰੋ ਚੀਨਾ ਜੁਐਲਰਸ। सच्चाई छुप नहीं सकती बनावट के उसूलों से, सच्चाई छुप नहीं सकती बनावट के उसूलों से, खुशबू आ नहीं सकती कभी कागज के फूलों से। समझो कुछ समझो, समझ नहीं आया ते होर दिमाग लगा के समझो। प्यारे दर्शकों, जे पैसा आ रहा हैगा उसनों तुसी, गिल आंटी ने उन्हें बहुत चंगी सलाह दिती हैगी है ਕਿ ਭਾਵੇਂ ਤੁਸੀਂ ਕਿੰਨੇ ਮਰਜ਼ੀ ਤੁਹਾਡਾ ਵੱਡਾ ਬਿਜ਼ਨਸ ਹੈਗਾ, ਤੁਹਾਡੀ ਬਹੁਤ ਕਮਾਈ ਹੈਗੀ ਆ, ਪਰ ਤੁਸੀਂ ਜਾ ਕੇ ਬੇਕਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਇਕੱਠੀਆਂ ਨਾ ਕਰੋ ਕਿ ਸਾਡੇ ਕੋਲ ਤਾਂ ਬਹੁਤ ਪੈਸਾ ਹੈਗਾ, ਅਸੀਂ ਤਾਂ ਕੋਈ ਪਰਵਾਹ ਨਹੀਂ ਕਰਦੇ ਹੈਗੇ, ਅਸੀਂ ਤਾਂ ਜਿੱਥੇ ਮਰਜ਼ੀ ਜਾਂਦੇ ਹਾਂ ਖਰਚ ਕਰ ਲੈਂਦੇ ਹਾਂ। ਉਹ ਵੈਸੇ ਮੈਨੂੰ ਲੱਗਦਾ ਹੈ ਕਿ ਪਤਾ ਨਹੀਂ ਮੇਰੀ ਆਦਤ ਹੈਗੀ ਹੈ, ਮੈਂ ਨਾ ਬਹੁਤ ਛੋਟੀ ਛੋਟੀ ਚੀਜ਼ਾਂ 'ਤੇ ਨਹੀਂ ਨਹੀਂ ਕੀ ਜ਼ਰੂਰਤ ਹੈਗੀ ਹੈ। ਜਿਵੇਂ ਚਲੋ ਬੱਚਿਆਂ ਦੇ ਨਾਲ ਫਿਲਮ ਦੇਖਣ ਦਾ ਵੀ ਪਲੈਨ ਬਣਿਆ, ਕੀ ਕਰਨਾ ਹੈਗਾ ਜੀ, ਫਿਲਮ ਜਿਹੜੀ ਜਿਸ ਦਿਨ ਸ਼ੋਅ ਦੀ ਟਿਕਟ ਸਸਤੀ ਹੈਗੀ ਹੈ, ਜੇ ਉਸ ਦਿਨ ਬੱਚਿਆਂ ਦੀ ਛੁੱਟੀ ਹੈ ਤਾਂ ਉਸ ਦਿਨ ਭਾਈ ਚਲੇ ਜਾਓ। ਫਿਰ ਪਤਾ ਹੈ ਕਿ ਹੁਣ ਸੇਲ ਲੱਗੀ ਹੈਗੀ ਹੈ, ਕੁਝ ਪੈਸੇ ਬਚਤ ਹੋ ਸਕਦੀ ਹੈ, ਬੱਚੇ ਨੂੰ ਦੋ ਚਾਰ ਮਹੀਨੇ ਬਾਅਦ ਇਹਨਾਂ ਕੱਪੜਿਆਂ ਦੀ ਜ਼ਰੂਰਤ ਹੋਏਗੀ, ਸਵੈਟਰਸ ਦੀ ਜ਼ਰੂਰਤ ਹੋਏਗੀ, ਜੈਕਟਸ ਦੀ ਜ਼ਰੂਰਤ ਹੋਏਗੀ, ਉਸ ਵਕਤ ਖਰੀਦ ਲਿੱਤੇ। ਪਤਾ ਹੈ ਕਿ ਹੁਣ ਭਰਾ ਦੇ ਬੱਚਿਆਂ ਦਾ ਜਨਮਦਿਨ ਆ ਰਿਹਾ, ਉਹਨਾਂ ਨੂੰ ਕੁਝ ਦੇਣਾ ਹੈਗਾ, ਪਰ ਜਨਮਦਿਨ ਥੋੜ੍ਹੇ ਮਹੀਨਿਆਂ ਬਾਅਦ ਆ ਰਿਹਾ, ਸੇਲ ਲੱਗੀ ਹੈ, ਕੂਪਨਸ ਹੈਗੇ ਆ, ਡਿਸਕਾਊਂਟ ਹੈਗਾ, ਔਨਲਾਈਨ ਔਫਰਸ ਬਹੁਤ ਚੰਗੇ ਹੈਗੇ ਆ, ਚਲੋ ਜੀ ਉਸ ਨੂੰ ਆਰਡਰ ਕਰਕੇ ਰੱਖ ਲਓ। ਪਰ ਹਾਂ, ਇਹ ਨਹੀਂ ਕਿ ਤੁਸੀਂ ਭਰ ਭਰ ਕੇ ਭੈਣ ਜੀ ਸੇਲ ਲੱਗੀ ਸੀ, ਅਸੀਂ ਇੰਨੀ ਸਾਰੀ ਚੀਜ਼ਾਂ ਲਿਆਏ, ਕੰਮ ਦੀ ਕੋਈ ਵੀ ਨਹੀਂ ਹੈਗੀ, ਅਸੀਂ ਤਾਂ ਸੇਲ ਤੋਂ ਸਮਾਨ ਲਿਆਉਣਾ ਸੀ, ਅਸੀਂ ਤਾਂ ਲੈ ਆਏ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਕੁਝ ਖਿਆਲ ਸਾਨੂੰ ਜ਼ਰੂਰ ਕਰਨਾ ਪਏਗਾ। ਦੇਖੀਏ ਨੈਕਸਟ ਕਾਲਰ ਕੀ ਕਹਿ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ? ਮਨਦੀਪ। ਹਾਂਜੀ, ਕੀ ਹਾਲ ਹੈ ਮਨਦੀਪ? ਠੀਕ ਆ ਜੀ, ਹੋਰ ਸੁਣਾਓ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਮਨਦੀਪ? ਮੈਂ ਬੋਲਦੀ ਆ ਕਲੀਵਲੈਂਡ ਤੋਂ। ਕਲੀਵਲੈਂਡ ਤੋਂ ਜੀ ਮਨਦੀਪ, ਦੱਸੋ ਹਾਂਜੀ ਕੀ ਸੋਚਦੇ ਹੋ ਤੁਸੀਂ, ਅੱਜ ਦੇ ਵਿਸ਼ੇ ਤੇ ਕੁਝ ਕਹਿਣਾ ਚਾਹੁੰਦੇ ਹੋ? ਹਾਂਜੀ ਦੱਸੋ, ਕੀ ਕੋਈ ਸੇਵਿੰਗ ਕਰਦੇ ਹੋ, ਤੁਹਾਨੂੰ ਕੋਈ ਤਰੀਕਾ ਆਂਦਾ ਸੇਵਿੰਗ ਦਾ? ਹਾਂਜੀ, ਵਾਧੂ ਸਮਾਨ ਨਹੀਂ ਖਰੀਦਣਾ ਚਾਹੀਦਾ, ਜਿਹੜੀ ਚੀਜ਼ ਲੋੜ ਹੈ ਤੇ ਉਹੀ ਲੈਣੀ ਚਾਹੀਦੀ ਹੈ। ਅੱਛਾ ਮਨਦੀਪ, ਕਈ ਵਾਰੀ ਗ੍ਰੋਸਰੀ ਵੀ ਆਪਾਂ ਵਾਧੂ ਨਹੀਂ ਲੈ ਆਂਦੇ? ਜਿਹੜੇ ਕਹਿੰਦੇ ਕਿ ਸਾਡੇ ਕੋਲ ਪੈਸੇ ਹੈਗੇ ਆ, ਸਾਡਾ ਖਰਚਣ ਦਾ ਦਿਲ ਕਰਦਾ, ਫਿਰ ਉਹ ਕਾਹਦੀ ਬਚਤ ਕਰ ਸਕਦੇ ਹੋ ਤੇ ਨਹੀਂ ਕਰ ਸਕਦੇ? ਕਈ ਲੋਕੀ ਕਹਿੰਦੇ ਆ ਨਾ ਵੀ ਸਾਡੇ ਕੋਲ ਪੈਸੇ ਹੈਗੇ ਆ, ਅਸੀਂ ਸੇਵਿੰਗ ਕੀਤੀ, ਪਰ ਅਸੀਂ ਖਰਚ ਦਿੰਦੇ ਆ ਉਹਨਾਂ ਨੂੰ ਵੀ। ਖਰਚ ਦਿੰਦੇ ਆ, ਸਪੈਂਡ ਕਰ ਦਿੰਦੇ ਆ। ਨਹੀਂ ਪਤਾ ਨਹੀਂ ਲੋਕ ਕੀ ਸੋਚਦੇ ਆ, ਪਰ ਮੈਂ ਜੋ ਸੋਚਦੀ ਆ
ਠੀਕ ਹੈ ਠੀਕ ਹੈ ਮਨਦੀਪ ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ ਹਰੇਕ ਦਾ ਮਨ ਅਲੱਗ ਅਲੱਗ ਹੁੰਦਾ ਹੈਗਾ ਸਤਿ ਸ਼੍ਰੀ ਅਕਾਲ ਜੀ ਹੈਲੋ ਫੋਨ ਲੱਗ ਗਿਆ ਤੁਹਾਡਾ ਕੌਣ ਬੋਲ ਰਹੇ ਹੋ ਸਤਿ ਸ਼੍ਰੀ ਅਕਾਲ ਜੀ ਹਾਂਜੀ ਬੇਟਾ ਸ਼ੈਰੀ ਜੀ ਸਤਿ ਸ਼੍ਰੀ ਅਕਾਲ ਪ੍ਰਸ਼ਤਮ ਅੰਕਲ ਕੀ ਹਾਲ ਹੈ ਪਹਿਲਾਂ ਤੇ ਸੁਣਾਓ ਕੀ ਤੁਹਾਡੀ ਹਾਲ ਆ ਸਿਹਤ ਕੀ ਆਉਂਦੀ ਹੈ ਠੀਕ ਹੋਣ ਲੱਕ ਪੀੜ ਹੁੰਦਾ ਸੀ ਉਹ ਠੀਕ ਆ ਹਾਂ ਅੰਕਲ ਉਹ ਨਾ ਮੈਨੂੰ ਲੱਗਦਾ ਅਸੀਂ ਕਿਉਂਕਿ ਘਰ ਮੂਵ ਕੀਤਾ ਹੈਗਾ ਸੋ ਉੱਥੇ ਨਾ ਜਿਹੜੀ ਕਿਚਨ ਹੈ ਉੱਥੇ ਕਿਤੇ ਨਾ ਕਿਤੇ ਹਵਾ ਆਉਂਦੀ ਮੈਨੂੰ ਲੱਗਦਾ ਮੈਨੂੰ ਹਵਾ ਲੱਗੀ ਸੀਗੀ ਬਹੁਤ ਠੰਡੀ ਹਵਾ ਹੋ ਜਾਂਦੀ ਠੰਡੀ ਹਵਾ ਹਾਂ ਔਰ ਉਹ ਥੋੜੀ ਜਿਹੀ ਜਿਹੜੀ ਸ਼ੈਲਫ ਹੈ ਨਾ ਉਹ ਥੋੜੀ ਨੀਵੀਂ ਹੈ ਤੇ ਮੈਨੂੰ ਲੱਗਦਾ ਕਿ ਜੇ ਕਿਚਨ ਦਾ ਕੋਈ ਕੰਮ ਵਗੈਰਾ ਕਰੋ ਜ਼ਿਆਦਾ ਦੇਰ ਤੱਕ ਸ਼ਾਇਦ ਉਹ ਇੱਕ ਲੈਵਲ ਹੋਣਾ ਚਾਹੀਦਾ ਸ਼ੈਲਫ ਦਾ ਜਦੋਂ ਆਪਾਂ ਲੇਡੀਜ਼ ਤੁਸੀਂ ਵੀ ਖਾਸ ਖਿਆਲ ਕਰਿਓ ਕਿ ਆਪਾਂ ਬਹੁਤ ਜ਼ਿਆਦਾ ਜਦੋਂ ਆਪਣੇ ਲੈਵਲ ਤੋਂ ਝੁੱਕ ਕੇ ਕੰਮ ਕਰਦੇ ਹਾਂ ਨਾ ਤੇ ਤਾਂ ਵੀ ਬੈਕ ਤੇ ਜਿਹੜਾ ਹੈ ਉਹ ਸਟ੍ਰੈਸ ਪੈਂਦਾ ਉਸ ਚੀਜ਼ ਦਾ ਉਹਦੇ ਵਿੱਚ ਬੇਟਾ ਇਹ ਹੀ ਹੈ ਨਾ ਵੀ ਜੇ ਤੁਸੀਂ ਜਮਾਂਦਰ ਨੂੰ ਕੋਈ ਜ਼ਿਆਦਾ ਹਾਰਡ ਵਰਕ ਨਹੀਂ ਕੀਤਾ ਜੇ ਜ਼ਿਆਦਾ ਖੁਰਾਕ ਵੇਖੋ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਸਹਿਸ ਆਪਾਂ ਗੱਲਾਂ ਕਰਦੇ ਸੀ ਹਾਂਜੀ ਸਾਡੇ ਜਮਾਨੇ ਵਿੱਚ ਐਵਰੀ ਡੇ ਇੱਕ ਪਾ ਘਿਓ ਖਾ ਲੈਣਾ ਦੋ ਸਵੇਰੇ ਪਰੌਠੇ ਖਾ ਲੈਣੇ ਦੇਖ ਲਓ ਸਾਰਾ ਦਿਨ ਦੁਪਹਿਰੇ 2 ਵਜੇ ਤੱਕ ਹਾਲ ਵਾਉਣਾ ਟੁੱਟ ਕੇ ਮਗਰ ਹਾਂਜੀ ਉਹ ਤਾਂ ਸਾਰਾ ਕੁਝ ਪਚ ਜਾਂਦਾ ਸੀ ਪਚ ਜਾਂਦਾ ਸੀ ਹਾਂਜੀ ਹੁੰਦਾ ਪਾਈਆ ਘਿਓ ਦੇ 4-5 ਜੀਆਂ ਨੂੰ ਖਾ ਦੇ ਤੇ ਉਹਨਾਂ ਨੂੰ ਬਾਥਰੂਮ ਨਹੀਂ ਲੱਭਣਾ ਮੈਂ ਕਿਹੜੇ ਜਾਵਾਂ ਤੇ ਮੈਂ ਕਿਹੜੇ ਜਾਵਾਂ ਓਫੋ ਅੰਕਲ ਘਿਓ ਦੀ ਤੇ ਖੁਸ਼ਬੂ ਸੁੰਘ ਲੈਂਦੇ ਨੇ ਤੇ ਕਹਿੰਦੇ ਨੇ ਆਹ ਤੇ ਖਾਣਾ ਨਹੀਂ ਅਸੀਂ ਇਹ ਪਚਣਾ ਨਹੀਂ ਆ ਪਚਣਾ ਵੀ ਨਹੀਂ ਹਾਂ ਦੂਜੀਆਂ ਬੇਟਾ ਵੇਖੋ ਸੇਵਿੰਗ ਤੁਸੀਂ ਕਰ ਸਕਦੇ ਹੋ ਹਾਂਜੀ ਐਵਰੀਬਾਡੀ ਕਰ ਸਕਦਾ ਹੈ ਪਰ ਪਹਿਲਾਂ ਤੁਹਾਡੇ ਆਪ ਦੇ ਦਿਮਾਗ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਵੀ ਪਹਿਲਾਂ ਤਾਂ ਮੇਰਾ ਇਨਕਮ ਕਿੰਨੀ ਤੇ ਮੇਰੇ ਜਿਹੜੇ ਬਿੱਲ ਬੱਤੀਆਂ ਨੇ ਉਹ ਕਿੰਨੇ ਆਉਂਦੇ ਉਹ ਕਿੰਨੇ ਨੇ ਨਾਲ ਕੰਪੈਰੀਜ਼ਨ ਕਰੋ ਠੀਕ ਹੈ ਕਿਉਂਕਿ ਵੇਖੋ ਜਿਹੜੇ ਬਿੱਲ ਆਪਾਂ ਨੂੰ ਆ ਰਹੇ ਨੇ ਉਹ ਆਪਾਂ ਮਹੀਨੇ ਬਾਅਦ ਪੇ ਕਰਨੇ ਹੀ ਕਰਨੇ ਉਹ ਤੁਹਾਡੇ ਘਰ ਦਾ ਫੰਦਾ ਹੈ ਬਿਲਕੁਲ ਤੁਹਾਨੂੰ ਉਹ ਨਿਭਾਉਣਾ ਪੈਣਾ ਠੀਕ ਹੈ ਪਹਿਲਾਂ ਤੁਹਾਨੂੰ ਆਪਦੀ ਇਨਕਮ ਦਾ ਪਤਾ ਹੋਵੇ ਕਿਹੜੇ ਪਾਸਿਓ ਸਾਡੇ ਕਿੰਨੇ ਕਿਹੜੇ ਜੀ ਨੇ ਕਮਾ ਕੇ ਤੇ ਸਾਡੇ ਕੋਲ ਕੁੱਲ ਮਨੀ ਕਿੰਨੀ ਬਣਨੀ ਠੀਕ ਹੈ ਤੇ ਸਾਡੀ ਖਰਚੀ ਕਿੰਨੀ ਜਾਣੀ ਠੀਕ ਹੈ ਤੇ ਉਸ ਲਈ ਜਿਹੜੀ ਮਨੀ ਬਚੇਗੀ ਉਹਨੂੰ ਇਹ ਸੋਚੋ ਵੀ ਉਹਦੇ ਵਿੱਚੋਂ ਅਸੀਂ ਸੇਵ ਕਿਸ ਤਰ੍ਹਾਂ ਜਾਂ ਕਿੰਨੇ ਕਰਨੇ ਨੇ ਕੀ ਚੀਜ਼ ਅਸੀਂ ਲਿਆਉਣੀ ਹੈ ਕੀ ਚੀਜ਼ ਕਿੰਨੀ ਹੈ ਸਾਡੀ ਗਰੋਸਰੀ ਵਿੱਚੋਂ ਆ ਜਾਣੀ ਹੈ ਜਾਂ ਵੇਖੋ ਜਿਵੇਂ ਹੁਣ ਘਰਾਂ ਦੇ ਵਿੱਚ ਕੂਪਨ ਭੇਜਦੇ ਨੇ ਉਹਨਾਂ ਨਾਲ ਤੁਸੀਂ ਕਿੰਨਾ ਲੈਣਾ ਉਹਦੇ ਜੇ ਤੁਹਾਨੂੰ ਵੇਖੋ ਜਿੰਨਾ ਚਿਰ ਤੁਸੀਂ ਆਪਦੇ ਦਿਮਾਗ ਨਾਲ ਕੈਲਕੂਲੇਸ਼ਨ ਨਹੀਂ ਨਾ ਕਰਦੇ ਉਹਨਾਂ ਚਿਰ ਤੁਸੀਂ ਸੇਵਿੰਗ ਨੂੰ ਹੀ ਬੋਝੇ ਚ ਪਾ ਕੇ ਤੁਰ ਪਏ ਸਟੋਰ ਤੇ ਗਏ ਤੇ ਉੱਥੇ ਜਾ ਕੇ ਪੈਸੇ ਲਾ ਤੇ ਠੀਕ ਹੈ ਉਹ ਖਰਚੇ ਗਏ ਤੁਹਾਡੇ ਕੋਲ ਸੀ ਤੁਸੀਂ ਲਾ ਲਏ ਹਾਂਜੀ ਠੀਕ ਹੈ ਲੇਕਿਨ ਉਦੋਂ ਤੁਹਾਡਾ ਬੱਚਤ ਵੱਲ ਧਿਆਨ ਨਹੀਂ ਹੋਏਗਾ ਸੇਵਿੰਗ ਵੱਲ ਧਿਆਨ ਨਹੀਂ ਹੋ ਸੇਵਿੰਗ ਵੱਲ ਧਿਆਨ ਨਹੀਂ ਹੈਗਾ ਹਾਂਜੀ ਸੇਵਿੰਗ ਤਾਂ ਹੀ ਹੋਏਗੀ ਜੀ ਸੇਵਿੰਗ ਬਾਰੇ ਤੁਸੀਂ ਨਾਲ ਸੋਚ ਕੇ ਰੱਖੋਗੇ ਤਾਂ ਉਹ ਸੇਵਿੰਗ ਵੀ ਇੱਕ ਤੁਹਾਡੀ ਸੋਚ ਆ ਜਿਹਨੂੰ ਪੱਲੇ ਬੰਨ ਕੇ ਰੱਖੋ ਬਿਲਕੁਲ ਮੈਂ ਅੱਗੇ ਲਈ ਬਚਾਉਣਾ ਹੈ ਜਿਹੜੀ ਚੀਜ਼ ਆਪਾਂ ਕੰਮ ਕਰਨਾ ਹੈ ਨਾ ਬੇਟਾ ਉਹ ਤਾਂ ਆਪਾਂ ਮਿਸ ਕੇ ਕਰਨਾ ਬਿਲਕੁਲ ਠੀਕ ਕਿਸੇ ਵੇਲੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਐਸਾ ਕੰਮ ਪੈ ਸਕਦਾ ਜਿਹਨੂੰ ਅਣਮਿਥਿਆ ਜਿਹਨੂੰ ਮਹਾਰਾਜ ਨੇ ਗੁਰਬਾਣੀ ਚ ਵੀ ਲਿਖਿਆ ਹੈ ਅਚੰਤੇ ਬਾਜ ਪਏ ਕਿਸੇ ਵੇਲੇ ਐਸਾ ਭਾਣਾ ਵਾਪਰ ਸਕਦਾ ਹੈ ਜਿਹਦੇ ਲਈ ਤੁਹਾਨੂੰ ਪੈਸੇ ਦੀ ਅਤਿਅੰਤ ਜ਼ਰੂਰਤ ਆ ਉਹਦੇ ਲਈ ਫਿਰ ਤੁਸੀਂ ਕ੍ਰੈਡਿਟ ਤੇ ਚੁੱਕੋਗੇ ਹੋਰ ਚੁੱਕਣਗੇ ਉਹਨਾਂ ਤੁਸੀਂ ਵਿਆਜ ਵੱਟਾ ਨਾਲ ਭਰੋਗੇ ਉਹ ਤੁਸੀਂ ਦੂਰੇ ਦੇ ਕੇ ਤੁਹਾਡੀ ਜਾਨ ਛੁੱਟੇਗੀ ਉਹਨਾਂ ਤੋਂ ਵੀ ਬਚੋ ਉਹਨਾਂ ਤੋਂ ਵੀ ਬਚੋਗੇ ਅੰਕਲ ਪਲੀਜ਼ ਹੋਲਡ ਕਰੋ ਪਿਆਰੇ ਦੇਸ਼ ਕੋ ਇੱਕ ਛੋਟੇ ਜਿਹੇ ਬ੍ਰੇਕ अपने देश की सभ्यता अपने ही लोग अपनी मातृभूमि आपके पास लाते हुए अपने देश की हर ग्रोसरी आपका अपना अपना बाजार Apna Bazaar, cash and carry, with locations in New York and New Jersey. The latest Apna Bazaar location and the largest Indian grocery store in New York is now open in Hicksville. Apna Bazaar. Schneider Law Group, ਤਜਰਬੇਕਾਰ ਵਕੀਲਾਂ ਦੀ ਟੀਮ
जिन्हां नूं महारत हासिल है इमीग्रेशन इंक्लूडिंग असाइलम डिपोर्टेशन डिफेंस फैमिली एम्प्लॉयमेंट एंड इन्वेस्टमेंट बेस्ड इमीग्रेशन इथे हर तरह दे क्रिमिनल केसेस जिवें वायोलेशन टैक्सी लिमोजिन कमीशन दे मामले रेजिडेंशियल अते कमर्शियल क्लोजिंग डाइवोर्स केसेस बिल अते ट्रस्ट रिलेटेड केसेस भी सॉल्व कीते जांदे ने क्लाइंट्स दी सुविधा लई साडियां ब्रांचेस हर मेजर ट्रेन लाइन से नजदीक हन AJZE4523 ਅਸੀਂ ਵੀਕਐਂਡ ਅਤੇ ਲੇਟ ਆਰ ਅਪਾਇੰਟਮੈਂਟ ਵੀ ਲੈਂਦੇ ਹਾਂ ਅਸੀਂ ਬੋਲਾਂਗੇ ਤੁਹਾਡੀ ਬੋਲੀ ਕੰਟੈਕਟ ਕਰਨ ਤੇ ਤੁਹਾਨੂੰ ਮਿਲੇਗਾ ਤੁਰੰਤ ਤਸੱਲੀ ਬਖਸ਼ ਰਿਸਪੌਂਸ ਕੰਟੈਕਟ ਕਰਨ ਲਈ ਸਾਡੇ ਨੰਬਰਸ ਨੇ 888-824-7227 ਅਤੇ 917-728-0049 हाथों की अपनी दास्तां होती है कभी सृष्टि तो कभी विनाश ये देखती है कभी ये सहारा तो कभी विश्वास सदियों से ये खिलाए पीढ़ियों को निवाला और हर निवाले में हो शक्ति भोग आटा जब हाथों से खिलानी है दो वक्त की रोटी तो वो जरूर हो शक्ति भोग आटे से बनी अपने देश का नंबर वन आटा पाई मर्दाना इंस्टीट्यूट ऑफ म्यूजिक अते सिख सेंटर ऑफ ऑरेंज काउंटी वालों करवाया जा रहा है सालाना बसंत कीर्तन दरबार 21 फरवरी शुक्रवार पैसिफिक टाइम शाम 6 बजे तो रात 9 बजे तक बसंत कीर्तन दरबार की शान बता रहे ने विश्व प्रसिद्ध महान रागी जत्थे इंडिया ते यूएसए तो बसंत कीर्तन दरबार ते पहुंचे ले स्थान है गुरुद्वारा संता आना 2530 वार्नर एवेन्यू संता आना कैलिफोर्निया 92704 विशेष ध्यान भाई मर्दाना इंस्टीट्यूट एक नॉन प्रॉफिटेबल ऑर्गेनाइजेशन है ते इस दे आगू हन प्रोफेसर रंजीत सिंह जी वधेरे जानकारी लिए संपर्क करो इना नंबरा ते इस प्रोग्राम दा सीधा प्रसारण दिखाया जाएगा सिर्फ गेट पंजाबी ते वाहेगुरु जी का खालसा वाहेगुरु जी की फतेह भाई मर्दाना इंस्टीट्यूट ऑफ म्यूजिक कैलिफोर्निया वालों सिख सेंटर ऑफ ऑरेंज काउंटी विखे हर साल की तरह बसंत कीर्तन दरबार करवाया जा रहा है जिस विच ਪੰਤੇ ਮਹਾਨ ਕੀਰਤਨੀਏ ਪਹੁੰਚ ਰਹੇ ਹਨ ਇਸ ਦੇ ਸਪਾਂਸਰ ਹਨ ਬਲਜੀਤ ਕਿੰਗ ਸਿੰਘ ਮਿਲੀਅਨ ਕਲੱਬ ਸੋ ਮੇਰੀ ਗੱਲ ਹੋ ਰਹੀ ਸੀ ਕਿ ਮਨਦੀਪ ਜੀ ਦੇ ਨਾਲ ਮਨਦੀਪ ਜੀ ਕਹਿੰਦੇ ਵੇਟ ਲਾਸ ਦਾ ਜਿਹੜਾ ਇੱਕ ਨੁਕਤਾ ਬਹੁਤ ਪਹਿਲੇ ਅਸੀਂ ਸ਼ੇਅਰ ਕੀਤਾ ਸੀ ਉਸ ਦੇ ਨਾਲ ਉਹਨਾਂ ਨੂੰ ਬਹੁਤ ਆਰਾਮ ਆਇਆ ਹੈਗਾ ਉਸ ਬਾਰੇ ਅਸੀਂ ਕਰ ਰਹੇ ਸੀ ਗੱਲ ਮਨਦੀਪ ਜੀ ਕੱਲ੍ਹ ਦਿਨ ਬੁੱਧਵਾਰ ਘਰੇਲੂ ਨੁਕਤਿਆਂ ਦੇ ਦਿਨ ਹੈਗਾ ਔਰ ਮੈਂ ਚਾਹੁੰਦੀ ਹਾਂ ਕਿ ਅਸੀਂ ਸਾਰੇ ਜਣੇ ਥੋੜ੍ਹੀ ਸਾਰੇ ਗੱਲ ਕਰੀਏ ਆਪਣੀ ਜਿਹੜੀ ਹੈ ਪ੍ਰੈਜੈਂਸ ਸਾਰਿਆਂ ਦੀ ਹੋ ਜਾਂਦੀ ਹੈਗੀ ਹੈ ਬਹੁਤ ਚੰਗਾ ਲੱਗਦਾ ਅਤੇ ਦੱਸੋ ਤੁਸੀਂ ਕੋਈ ਬੱਚਤ ਕਰਦੇ ਹੋ ਸੇਵਿੰਗ ਕਰਦੇ ਹੋ ਕੋਈ ਪੈਸੇ ਜੋੜਦੇ ਹੋ ਹਾਂਜੀ ਪੈਸੇ ਇਸ ਤਰ੍ਹਾਂ ਕਿ ਪਹਿਲਾਂ ਮੈਂ ਤਾਂ ਘਰੇ ਰਹਿੰਦੀ ਹਾਂ ਬੱਚੇ ਜਿੱਦਾਂ ਛੋਟੇ ਆ ਤੇ ਮੇਰੇ ਹਸਬੈਂਡ ਇਕੱਲੇ ਕੰਮ ਕਰਦੇ ਆ ਠੀਕ ਹੈ ਤੇ ਮੈਂ ਹੁਣ ਇਹ ਆ ਕਿ ਮੈਂ ਹੁਣ ਕੀਤਾ ਹੈ ਕਿ ਮੈਂ ਜਿੱਦਾਂ ਪਿੱਗੀ ਬੈਂਕ ਲਈ ਬੱਚਿਆਂ ਵਾਲੀ ਉਹਦੇ ਵਿੱਚ ਮੈਂ ਸੇਵਿੰਗ ਕੀਤੀ ਹੈ ਮਤਲਬ ਕਾਫੀ ਅੱਛਾ ਉਹ ਆਪਣੇ ਲਈ ਵੀ ਸੇਵ ਕਰ ਲੈਂਦੇ ਓਕੇ ਹਾਂਜੀ ਮੈਂ ਨਾ ਉਹਦੇ ਵਿੱਚ ਮੇਰੇ ਹਸਬੈਂਡ ਵੀ ਪਾਉਂਦੇ ਤੇ ਮੈਂ ਵੀ ਪਾਉਂਦੀ ਹਾਂ ਤੇ ਉਹਦੇ ਨਾਲ ਸਾਡੀ ਕਾਫੀ ਸੇਵਿੰਗ ਹੋ ਗਈ ਹੈ ਅੱਛਾ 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 ਵੈਰੀ ਨਾਈਸ ਫਿਰ ਕੀ ਕਰਦੇ ਹੋ ਉਸ ਸੇਵਿੰਗ ਨੂੰ ਹੋਰ ਅੱਗੇ ਡਬਲ ਕਰਦੇ ਹੋ ਜਾਂ ਕੁਝ ਖਰਚਾ ਕਰਦੇ ਹੋ ਜਾਂ ਕਿਸ ਤਰੀਕੇ ਨਾਲ ਉਹੀ ਨਾ ਅੱਜ ਕੱਲ੍ਹ ਜਿੱਦਾਂ ਸੋਨੇ ਦੇ ਭਾਅ ਬਹੁਤ ਵੱਧ ਗਏ ਆ ਜਾਂ ਕਿੱਦਾਂ ਵੀ ਉਹਦੇ ਵਿੱਚ ਮੈਂ ਇਨਵੈਸਟ ਕਰਦੀ ਹਾਂ ਮੈਨੂੰ ਸੋਨੇ 'ਚ ਪਤਾ ਨਹੀਂ ਕਿਉਂ ਡਰ ਲੱਗਦਾ ਮੈਨੂੰ ਇਦਾਂ ਲੱਗਦਾ ਕਿ ਇੱਕੋ ਦਮ ਜਿਹੜੇ ਪੈਸੇ ਡਾਊਨ ਹੋ ਗਏ ਉਹ ਸਾਰੇ ਖਤਮ ਹੋ ਜਾਣੇ ਆਈ ਡੋਨਟ ਨੋ ਇਹ ਕਿ ਅਸੀਂ ਬੱਚਿਆਂ ਲਈ ਕੁਝ ਲੈ ਲੈਂਦੇ ਉਹਦੇ 'ਚ ਜੋ ਵੀ ਸਾਡਾ ਸੇਵ ਹੁੰਦਾ ਮੈਂ ਆਪਣੇ ਲਈ ਹਾਂ ਪਤਾ ਕਿਉਂ ਕਿਉਂਕਿ ਇੱਕਦਮ ਖਰਚਣਾ ਮੁਸ਼ਕਿਲ ਹੈ ਪੈਸੇ ਜੇ ਜੋੜੇ ਹੋਏ ਆ ਤੇ ਫਿਰ ਤੁਸੀਂ ਇੱਕੋਦਮ ਕੁਝ ਨਾ ਕੁਝ ਖਰੀਦ ਸਕਦੇ ਹੋ ਹਾਂਜੀ ਤੇ ਮੈਨੂੰ ਇਦਾਂ ਲੱਗਦਾ ਕਿ ਚਲੋ ਹਾਂ ਸੋਨੇ ਵਿੱਚ ਇਨਵੈਸਟ ਕਰਨਾ ਚਾਹੀਦਾ ਹੈ ਸੋਨੇ 'ਚ ਇਨਵੈਸਟ ਕਰਨਾ ਚਾਹੀਦਾ ਹੈ ਠੀਕ ਹੈ ਥੈਂਕ ਯੂ ਮਨਦੀਪ ਜੀ ਥੈਂਕ ਯੂ ਸੋ ਮਚ ਥੈਂਕ ਯੂ ਨੂਣ ਵਾਲਾ ਕੁੜੀ ਹੈ ਨਾ ਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਕੌਣ ਗੱਲ ਕਰ ਰਹੇ ਹੋ ਹੈਲੋ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਕਮਲ ਬੋਲ ਰਹੀ ਹਾਂ ਵਿਨੀਪੈਗ ਤੋਂ ਹਾਂਜੀ ਕਮਲ ਕੀ ਹਾਲ ਹੈ ਜੀ ਬਹੁਤ ਵਧੀਆ ਸ਼ੈਰੀ ਜੀ ਤੁਸੀਂ ਦੱਸੋ ਕੀ ਹਾਲ ਚਾਲ ਹੈ ਮੈਂ ਵੀ ਬਿਲਕੁਲ ਠੀਕ ਹਾਂ ਥੈਂਕ ਯੂ ਸੋ ਮਚ
ਸੋ ਕਮਲ ਜੀ ਤੁਸੀਂ ਕੁਝ ਸੇਵਿੰਗ ਕਰਦੇ ਹੋ, ਕੁਝ ਜੋੜਦੇ ਹੋ ਪੈਸੇ? ਹਾਂ ਜੀ, ਟ੍ਰਾਈ ਤਾਂ ਕਰੀਦੀ ਹੈ ਬਟ ਸੇਵਿੰਗ ਹੋ ਨਹੀਂ ਪਾਉਂਦੀ। ਕਿਉਂ ਨਹੀਂ ਹੋ ਪਾਉਂਦੀ? ਸੱਚੀ ਬਹੁਤ ਬਦੇ ਪਏ ਨੇ। ਦੇਖਿਆ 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 ਇਹੀ ਮੈਂ ਕਹਿ ਰਹੀ ਸੀਗੀ ਕਿ ਜਦੋਂ ਪੁੱਛੋ ਕਿਸੇ ਨੂੰ ਸਾਡੇ ਖਰਚੇ, ਸਾਡੀ ਇਨਕਮ ਵੀ ਓਨੀ ਕੁ ਹੁੰਦੀ ਹੈ, ਅਸੀਂ ਕਿੰਨਾ ਜੋੜੀਏ, ਕੀ ਸੇਵਿੰਗ ਕਰੀਏ। ਸੱਚੀ ਹਾਂਜੀ, ਪਰ ਕਰਨੀ ਪਏਗੀ ਨਾ ਸੇਵਿੰਗ, ਕੋਈ ਲੇਡੀਜ਼ ਨੂੰ ਕੋਈ ਤਰੀਕਾ? ਹਾਂਜੀ ਬਹੁਤ ਜ਼ਰੂਰੀ ਹੈ, ਬਟ ਇੰਡੀਆ ਦੇ ਵਿੱਚ ਸੀਐਸਸੀ 2 ਸਾਲੇ ਹੋਏ ਨੇ ਹਜੇ ਇੱਧਰ ਆਏ ਨੂੰ ਸਾਨੂੰ। ਤੇ ਇੰਡੀਆ 'ਚ ਤਾਂ ਸੇਵਿੰਗ ਕਰਨੀ ਬਹੁਤ ਸੌਖੀ ਹੈ, ਉੱਥੇ ਹੋ ਵੀ ਜਾਂਦੀ ਹੈ ਬਟ ਇੱਥੇ ਨਹੀਂ। ਰੀਅਲੀ ਉੱਥੇ ਸੌਖੀ ਲੱਗਦੀ ਹੈ? ਕਿਉਂ, ਇੱਥੇ ਖਰਚੇ ਬਹੁਤ ਜ਼ਿਆਦਾ ਨੇ। ਮੈਂ ਤੇ ਮੇਰੇ ਸਾਸੂ ਮਾਂ ਇਹੀ ਗੱਲ ਕਰ ਰਹੇ ਸੀਗੇ ਵੀ ਇੰਡੀਆ 'ਚ ਕਿੰਨੇ ਸੌਖੇ ਪੈਸੇ ਜੁੜ ਜਾਂਦੇ ਸੀ, ਇੱਥੇ ਤਾਂ ਕੁਛ ਸਾਰੇ ਖਰਚੇ ਬਣ ਪਾਉਂਦਾ, ਸਭ ਖਰਚ ਹੋ ਜਾਂਦਾ। ਬਿਲਕੁਲ ਠੀਕ, ਪਰ ਕੁਛ ਨਾ ਕੁਛ ਤਰੀਕਾ ਲੱਭੋ ਨਾ, ਕੁਛ ਦੱਸੋ। ਅੱਜ ਤੁਸੀਂ ਪ੍ਰੋਗਰਾਮ 'ਚ ਕਾਲ ਕੀਤੀ, ਕੋਈ ਝਟਪਟ ਤੁਹਾਨੂੰ ਲੱਗਦਾ ਕਿ ਹਾਂ ਸ਼ਹਿਰੀ ਇਸ ਤਰੀਕੇ ਨਾਲ ਪੈਸੇ ਆਪਾਂ ਜੋੜ ਸਕਦੇ ਹਾਂ, ਸਾਰੇ ਦੱਸ ਰਹੇ ਜੀ? ਮੈਂ ਤਾਂ ਪਤਾ ਕਰਨ ਲਈ ਹੋ, ਮੈਂ ਕਿਹਾ ਤੁਸੀਂ ਪੁੱਛੋ, ਹੋਰ ਅਸੀਂ ਸੁਣ ਰਹੇ ਸੀ, ਮੈਂ ਤੇ ਮੇਰੇ ਮੰਮਾ ਬੈਠੇ, ਵੀ ਸਾਨੂੰ ਵੀ ਪਤਾ ਲੱਗੇ ਵੀ ਹਾਂਜੀ ਕਿਵੇਂ ਸੇਵਿੰਗ ਹੋ ਸਕਦੀ ਹੈ। ਇੱਧਰ ਆ ਕੇ ਥੋੜੀ ਫਾਈਨੈਂਸ਼ੀਅਲੀ ਸੋਚਣ ਦੀ ਲੋੜ ਪੈਂਦੀ ਹੈ ਨਾ, ਇਹਦੇ ਵਿੱਚ ਸੋਚਣ ਦੀ ਲੋੜ ਪੈਂਦੀ ਹੈ। ਬਿਲਕੁਲ ਠੀਕ। ਅੱਛਾ, ਸਭ ਤੋਂ ਪਹਿਲੇ ਅਸੀਂ ਜਿਹੜੀ ਹਾਊਸ ਵਾਈਫਸ ਹੈਗੀਆਂ, ਜਦੋਂ ਸਾਡਾ ਦਿਲ ਕਰਦਾ ਹੈ ਨਾ ਕਿ ਰੋਟੀ ਨਹੀਂ ਬਣਾਉਣੀ ਹੈਗੀ ਹੈ, ਵੈਸੇ ਬਹੁਤ ਘੱਟ ਪਰਿਵਾਰ ਹੈਗੇ ਆ ਜਿਨ੍ਹਾਂ ਦੇ ਵਿੱਚ ਇਹੋ ਜਿਹੀ ਭਾਵਨਾ ਆਉਂਦੀ ਵੀ ਰੋਟੀ ਘਰ ਨਹੀਂ ਬਣਾਉਣੀ, ਕੁਛ ਬਾਹਰੋਂ ਖਾ ਲੈਂਦੇ ਹਾਂ, ਉਹ ਤੁਹਾਡੀ ਸਭ ਤੋਂ ਵੱਡੀ ਸੇਵਿੰਗ ਹੈਗੀ ਆ ਕਿ ਤੁਸੀਂ ਜੇਕਰ ਕਾਰਖਾਨਾ ਬਣਾਉਂਦੇ ਹੈਗੇ ਹੋ, ਜਾਂ ਕਈ ਵਾਰੀ ਤੁਹਾਨੂੰ ਪਤਾ ਕਿ ਕੋਈ ਤੁਹਾਡੇ ਗੈਸਟ ਆਏ ਨੇ ਅਤੇ ਤੁਸੀਂ ਉਹਨਾਂ ਨੂੰ ਬਾਹਰ ਲੈ ਕੇ ਹੀ ਜਾਣਾ ਹੈਗਾ, ਸੋ ਉਹ ਜਗ੍ਹਾ ਪਲੈਨ ਕਰੋ ਜਿੱਥੇ ਕਿ ਕਈ ਵਾਰੀ ਕੁਛ ਆਵਰਸ ਹੁੰਦੇ ਨੇ ਜਿੱਥੇ ਕਿ ਤੁਸੀਂ ਉਹਨਾਂ ਨੂੰ ਖਵਾ ਪਿਆ ਚੰਗਾ ਸਕਦੇ ਹੈਗੇ ਹੋ। ਉਹਨਾਂ ਆਵਰਸ ਦੇ ਵਿੱਚ ਡਿਸਕਾਊਂਟ ਹੁੰਦਾ ਹੈ, ਕੁਛ ਪਰਸੈਂਟੇਜ ਹੁੰਦੀ ਹੈ, ਕੁਛ ਤੁਹਾਨੂੰ ਕੂਪਨਸ ਮਿਲਦੇ ਹੈਗੇ ਆ। ਕਈ ਵਾਰ ਕੀ ਹੈ ਕਿ ਔਨਲਾਈਨ ਸ਼ੋਪਿੰਗ ਜਿਹੜੀ ਹੈਗੀ ਹੈ, ਜਿਨ੍ਹਾਂ ਦੇ ਘਰ ਇੰਟਰਨੈਟ ਨੇ, ਔਨਲਾਈਨ ਸ਼ੋਪਿੰਗ ਦੇ ਵਿੱਚ ਤੁਸੀਂ ਪੈਸੇ ਜੋੜ ਸਕਦੇ ਹੋ, ਕਿਉਂਕਿ ਔਨਲਾਈਨ ਸ਼ੋਪਿੰਗ ਦੇ ਵਿੱਚ ਤੁਸੀਂ ਤੁਹਾਡੀ ਗੱਡੀ ਦਾ, ਗੈਸ ਦਾ ਖਰਚਾ, ਟੋਲ ਤੁਹਾਡਾ ਜੇਕਰ ਤੁਸੀਂ ਦੂਜੀ ਜਗ੍ਹਾ ਜਾਣਾ ਹੈਗਾ, ਪਲੱਸ ਤੁਹਾਡਾ ਜਿਹੜਾ ਵੀਅਰ ਐਂਡ ਟੀਅਰ ਹੈਗਾ ਗੱਡੀਆਂ ਦਾ, ਉਹ ਸੇਵਿੰਗ ਹੋ ਜਾਂਦੀ ਹੈ। ਔਰ ਔਨਲਾਈਨ 'ਤੇ ਕਈ ਵਾਰੀ ਡਿਸਕਾਊਂਟ ਕਾਫੀ ਚੰਗੇ ਹੁੰਦੇ ਨੇ, ਸਾਡੇ ਕੋਲ ਆਪਸ਼ਨ ਹੁੰਦੇ ਨੇ, ਜੇਕਰ ਤੁਸੀਂ ਉਸ ਦੇ ਵਿੱਚ ਚੰਗੇ ਹੋ ਤਾਂ ਤੁਸੀਂ ਪੈਸਾ ਜੋੜ ਸਕਦੇ ਹੋ। ਅੱਜ ਕੱਲ੍ਹ ਕੇਬਲ, ਇੰਟਰਨੈਟ ਔਰ ਫੋਨ, ਇਹਨਾਂ ਦੇ ਤਿੰਨਾਂ ਦੇ ਪਲੈਨ ਆਉਂਦੇ ਹੈਗੇ ਆ, ਔਰ ਇਹਨਾਂ ਤਿੰਨਾਂ ਪਲੈਨਸ ਦੇ ਵਿੱਚ ਜੇਕਰ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਹੈ ਤਾਂ ਤੁਸੀਂ ਇੱਕ ਵੱਡੀ ਰਕਮ ਸੇਵ ਕਰ ਸਕਦੇ ਹੈਗੇ ਹੋ। ਫੋਨ ਜਿਹੜਾ ਬਿਲਿੰਗ ਦੀ ਬਜਾਏ ਜੇਕਰ ਤੁਸੀਂ ਪ੍ਰੀਪੇਡ ਵੀ ਲੈਂਦੇ ਹੈਗੇ ਹੋ ਜਾਂ ਫੈਮਿਲੀ ਪਲੈਨ ਲੈਂਦੇ ਹੋ, ਤੁਸੀਂ ਉਹਨਾਂ ਦੇ ਵਿੱਚ ਪੈਸੇ ਬੇਸ਼ੱਕ ਸੇਵ ਕਰ ਸਕਦੇ ਹੋ। ਸੋ ਕੁਛ ਛੋਟੀਆਂ ਛੋਟੀਆਂ ਗੱਲਾਂ ਲੇਡੀਜ਼ ਨੂੰ, ਕੁਛ ਬਹੁਤ ਜਿਸ ਤਰ੍ਹਾਂ ਬਿਊਟੀਸ਼ੀਅਨ ਦੇ ਕਈ ਕੰਮ ਹੈਗੇ ਆ ਉਹ ਘਰ ਕਰ ਸਕਦੀਆਂ, ਉਹਨਾਂ ਨੂੰ ਬੇਸਿਕ ਜਿਹੜਾ ਹੇਅਰ ਕੱਟ ਜੇ ਆਉਂਦਾ ਹੈਗਾ, ਬੱਚਿਆਂ ਨੂੰ ਬੇਸਿਕ ਹੇਅਰ ਕੱਟ ਜਿਹੜਾ ਦੇਣ ਵਾਸਤੇ ਤੁਸੀਂ ਬਾਹਰ ਸਪੈਸ਼ਲ ਪਾਰਲਰ 'ਚ ਲੈ ਕੇ ਜਾਂਦੇ ਹੋ, 15 ਤੋਂ ਲੈ ਕੇ 25 ਤੋਂ ਲੈ ਕੇ $35 ਤੁਸੀਂ ਉੱਥੇ ਖਰਚ ਕਰਦੇ ਹੋ। ਸੋ ਜੇਕਰ ਤੁਸੀਂ ਇੰਟਰਨੈਟ 'ਤੇ ਬਜਾਏ ਕਿ ਤੁਸੀਂ ਟਾਈਮ ਹੋਰ ਜਗ੍ਹਾ ਵੇਸਟ ਕਰੋ, ਫਿਲਮਾਂ ਦੇਖ ਰਹੇ ਹੋ, ਕੁਛ ਹੋਰ ਟਾਈਮ, ਸਾਨੂੰ ਕੁਛ ਨਹੀਂ ਹੈਗਾ, ਕੁਛ ਟਿਊਟੋਰੀਅਲਸ ਹੈਗੇ ਆ ਜਿਸ ਦੇ ਵਿੱਚ ਤੁਹਾਨੂੰ ਸਿਖਾਇਆ ਜਾਂਦਾ ਹੈ ਤੁਸੀਂ ਕਿਸ ਤਰ੍ਹਾਂ ਮੇਕਅਪ ਕਰ ਸਕਦੇ ਹੋ, ਜੇ ਤੁਸੀਂ ਕਿਸੇ ਬਾਹਰ ਫੰਕਸ਼ਨ 'ਤੇ ਜਾਣਾ ਹੈਗਾ, ਤੁਸੀਂ ਬਿਊਟੀ ਪਾਰਲਰਸ 'ਤੇ ਆਪਣੇ ਵਾਲ ਡਰਾਈ ਕਰਾਉਂਦੇ ਹੋ, ਉਹਨਾਂ ਨੂੰ ਕਰਲਸ ਕਰਾਉਂਦੇ ਹੋ, ਸਿੱਧਾ ਕਰਾਉਂਦੇ ਹੋ, ਉਸ ਦੇ ਵਿੱਚ ਤੁਹਾਡੇ 40 ਤੋਂ ਲੈ ਕੇ ਵਾਲਾਂ ਦੀ ਲੈਂਥ ਦੇ ਮੁਤਾਬਿਕ ਤੁਹਾਡੇ ਪੈਸੇ ਲੱਗਦੇ ਹੈਗੇ ਆ। ਸੋ ਇਹ ਛੋਟੀ ਛੋਟੀ ਬੱਚਤ ਹੈਗੀ ਆ, ਤੁਹਾਡੀ ਨੌਲੇਜ ਵੀ ਵਧਦੀ ਹੈ, ਤੁਹਾਡੀ ਜੇ ਬੇਟੀ ਤੁਹਾਡੇ ਨਾਲ ਬਰਾਬਰ ਦੀ ਹੈਗੀ ਆ, ਬੱਚੇ ਜਵਾਨ ਹੈਗੇ ਆ, ਤੁਸੀਂ ਉਹਨਾਂ ਦੇ ਨਾਲ ਵੀ ਕੁਝ ਚੀਜ਼ਾਂ ਬੱਚਤ ਦੀਆਂ ਪਲੈਨ ਕਰ ਸਕਦੇ ਹੋ, ਔਰ ਐਂਡ ਆਫ ਦਾ ਮੰਥ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕੁਝ ਪੈਸੇ ਜੋੜੇ ਹੈਗੇ ਆ, ਔਰ ਉਹਨਾਂ ਜੋੜਿਆ ਹੋਇਆ ਪੈਸੇ ਨੂੰ ਖਰਚ ਕਰਨ ਦੀ ਬਜਾਏ ਸੇਵ ਕਰੋ। ਮਿਲਦੇ ਆ ਬ੍ਰੇਕ ਤੋਂ ਬਾਅਦ। flymecheap.com ਹੁਣ ਕਰੋ ਵਰਲਡ ਵਿੱਚ ਕਿਤੇ ਵੀ ਸੈਰ ਡਿਸਕਾਊਂਟਡ ਏਅਰਫੇਅਰ ਪ੍ਰਾਈਸਿਸ ਤੇ। ਸਾਡੇ ਕੋਲ ਮਿਲੇਗੀ ਇਨਫੋਰਮੇਸ਼ਨ ਹਰ ਲੀਡਿੰਗ ਏਅਰਲਾਈਨ ਦੀ ਫਲਾਈਟਸ ਦੀ, 18 ਮਿਲੀਅਨ ਐਕਸਕਲੂਸਿਵ ਫਲਾਈਟ ਡੀਲਸ ਦੁਨੀਆ ਦੇ ਕਿਸੇ ਵੀ ਕੋਨੇ ਲਈ, ਜਿਸ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਹੋ ਬੈਸਟ ਫੇਅਰ ਡੀਲ। 24/7 ਕਸਟਮਰ ਸਰਵਿਸ, ਸਾਡੇ ਟੋਲ ਫ੍ਰੀ ਨੰਬਰ ਤੇ 855-359-4878। ਵਿਜ਼ਿਟ ਕਰੋ ਸਹਾਰਾ ਟੂਰਸ ਐਂਡ ਟ੍ਰੈਵਲ, 13222 ਰੌਕਵੇ ਬੁਲੇਵਰਡ, ਸਾਊਥ ਓਜ਼ਨ ਪਾਰਕ, ਨਿਊਯਾਰਕ 11420। ਸ਼ੁਕਰੀਆ ਲਕਸ਼ਮੀ, ਲੋਅਰ ਜੀ ਆਈ ਵੈਲਿਊ ਬਾਸਮਤੀ ਰਾਈਸ ਫੋਰ ਪੀਪਲ ਵਿਦ ਡਾਇਬੀਟੀਜ਼ ਆਇਆ ਹੈ। ਅਬ ਦਾਦਾ ਜੀ ਕੋ ਥੋੜੀ ਤੋਂ ਵੈਰਾਇਟੀ ਮਿਲਨੀ ਚਾਹੀਏ ਨਾ ਖਾਣੇ ਮੇਂ। ਦਾਦਾ ਜੀ, ਦਾਲ ਚਾਵਲ ਜੈਸੀ ਤੋ ਦੁਨੀਆ ਮੇਂ ਕੋਈ ਚੀਜ਼ ਹੀ ਨਹੀਂ, ਪਰ ਥੋੜੀ ਖੀਰ ਵੀ ਮਿਲ ਜਾਤੀ ਤੋ। ਲਕਸ਼ਮੀ, ਲੋਅਰ ਜੀ ਆਈ ਵੈਲਿਊ ਬਾਸਮਤੀ ਰਾਈਸ ਹੈ ਖਾਸ ਡਾਇਬੀਟਿਕਸ ਕੇ ਲਿਏ। ਅਬ ਕਮ ਸੇ ਕਮ ਲਾਈਫ ਮੇਂ ਖਾਣੇ ਕੀ ਖੁਸ਼ੀ ਮਿਲਨੀ ਹੀ ਚਾਹੀਏ ਨਾ। ਲਕਸ਼ਮੀ, ਲੋਅਰ ਜੀ ਆਈ ਵੈਲਿਊ ਬਾਸਮਤੀ ਰਾਈਸ, ਖਾਸ ਤੌਰ ਪਰ ਡਾਇਬੀਟਿਕਸ ਕੇ ਲਿਏ।
ਗੁਰੂ ਰੂਪ ਸਾਧ ਸੰਗਤ ਜੀ ਸ਼੍ਰੀ ਉਦਾਸ ਮਹਾਰਾਜ ਜੀ ਦੇ 637ਵੇਂ ਪ੍ਰਕਾਸ਼ ਪੁਰਬ ਦੀਆਂ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈਆਂ। ਗੁਰਪੁਰਬ ਦੇ ਸੰਬੰਧ ਵਿੱਚ ਸ਼੍ਰੀ ਉਦਾਸ ਗੁਰੂ ਘਰ ਨਿਊਯਾਰਕ ਵਿਖੇ ਹਰ ਸਾਲ ਦੀ ਤਰ੍ਹਾਂ 11 ਅਖੰਡ ਪਾਠ ਸਾਹਿਬ ਦੀ ਲੜੀ ਅਤੇ 13 ਦਿਨ ਦੇ ਵਿਸ਼ੇਸ਼ ਦੀਵਾਨ ਸਜਾਏ ਜਾ ਰਹੇ ਹਨ। ਸ਼ਾਮ ਦੇ ਦੀਵਾਨ ਸ਼ਾਮੀ 6 ਤੋਂ 9 ਵਜੇ ਤੱਕ ਅਤੇ 13 ਤਰੀਕ ਦਾ ਦੀਵਾਨ ਸ਼ਾਮੀ 6 ਤੋਂ 1 ਵਜੇ ਤੱਕ ਸਜੇਗਾ, ਜਿਸ ਵਿੱਚ ਠੀਕ 12 ਵਜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। 23 ਤਰੀਕ ਦਾ ਦੀਵਾਨ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਸਜਾਇਆ ਜਾਵੇਗਾ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਦੀਵਾਨਾਂ ਵਿੱਚ ਪਰਿਵਾਰਾਂ ਸਮੇਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਐਸਟ੍ਰੋਲੋਜੀ ਵਿੱਚ 25 ਸਾਲਾਂ ਦਾ ਸਫਲ ਤਜਰਬਾ, ਐਸੇ ਹੱਲ ਜੋ ਸੋਲਵ ਕਰਦੇ ਹਨ ਤੁਹਾਡੀ ਹਰ ਪ੍ਰੋਬਲਮ ਸਿਰਫ 7 ਦਿਨਾਂ ਵਿੱਚ, ਜਿਵੇਂ ਮੈਰਿਜ, ਲਵ, ਡਾਇਵੋਰਸ, ਰਿਲੇਸ਼ਨਸ਼ਿਪ, ਜੌਬ ਜਾਂ ਫੈਮਿਲੀ ਪ੍ਰੋਬਲਮਸ। ਨਾਲ ਹੀ ਅਵੇਲੇਬਲ ਹਨ ਐਸਟ੍ਰੋ ਜੈਮਸਟੋਨਸ ਤੇ ਰੁਦ੍ਰਾਕਸ਼। ਕਿਸੇ ਵੀ ਸਮੱਸਿਆ ਲਈ ਅੱਜ ਹੀ ਕਾਲ ਕਰੋ ਲਵਲੀਨ ਦੀਦੀ, ਫੋਨ 7147135732 ਤੇ। ਵੈਲਕਮ ਬੈਕ ਜੀ। ਅੱਛਾ, ਕੱਲ੍ਹ ਘਰੇਲੂ ਨੁਕਤਿਆਂ ਦੇ ਲਈ ਤੁਸੀਂ ਮੈਨੂੰ ਈਮੇਲ ਪਹਿਲੇ ਤੋਂ ਕਰ ਸਕਦੇ ਹੋ, ਕੁਝ ਪੁੱਛਣਾ ਚਾਹੁੰਦੇ ਹੋ, ਕਿਉਂਕਿ ਪ੍ਰੋਗਰਾਮ ਦਾ ਸਮਾਂ ਵਧਣ ਤੋਂ ਬਾਵਜੂਦ ਵੀ ਮੈਂ ਕਾਲਸ ਲੈ ਰਹੀ ਹੈਗੀ ਹਾਂ, ਕੋਈ ਕਾਲ ਰਹਿ ਜਾਵੇ ਤਾਂ ਪਲੀਜ਼ ਮੈਨੂੰ ਈਮੇਲ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਕੌਣ ਬੋਲ ਰਹੇ ਹੋ? ਸ਼ੈਰੀ, ਅਸੀਂ ਕੈਨੇਡਾ ਤੋਂ ਬੋਲਦੇ ਹਾਂ, ਇੱਥੋਂ ਬ੍ਰੈਂਪਟਨ ਚੋਂ। ਜੀ ਜੀ, ਦੱਸੋ। ਹਾਂਜੀ ਜਲਦੀ ਜਲਦੀ ਆਪਣਾ ਘਰ ਬਣ ਜੇ, ਹਨਾ। ਬੜੀ ਵਧੀਆ ਗੱਲ ਹੈ। ਘਰ ਬਣੀ ਹੈ, ਬਚਤ ਕਰੋ, ਹੌਲੀ ਹੌਲੀ ਸਹਿ ਸਹਿਜ ਨਾਲ ਸਾਰਾ ਕੁਛ ਬਣ ਜਾਂਦਾ, ਮਹਾਰਾਜ ਤੇ ਭਰੋਸਾ ਰੱਖੋ, ਹਨਾ। ਪਹਿਲਾਂ ਬੇਸਮੈਂਟ ਚ ਹੌਲੀ ਹੌਲੀ ਘਰ ਬਣ ਜੂਗਾ। ਜੇ ਹੁਣ ਘਰ ਆ ਜੇ ਆਪਾਂ ਇੱਕਦਮ ਹੀ ਆਖੀ ਕਿ ਘਰ ਭਰ ਲਈਏ, ਲੈ ਕੇ ਸਾਰੇ ਵੀ, ਜੇ ਆਪਾਂ ਫਲਾਣੇ ਦੇ ਘਰੇ ਗਏ ਸੀ, ਕਿੰਨੇ ਸੋਹਣੇ ਸੋਫੇ ਪਏ ਸੀ, ਕਿੰਨੇ ਸੋਹਣੇ ਗੱਲ ਕਹੀ ਤੁਸੀਂ। ਹਾਂਜੀ, ਬੜੇ ਸੋਹਣੇ ਮੈਟ ਵਿਛਾਏ ਸੀ ਉਹਨਾਂ ਦੇ ਘਰੇ, ਬੜੀਆਂ ਸੋਹਣੀਆਂ ਚੀਜ਼ਾਂ ਟੰਗੀਆਂ ਸੀ। ਕੋਈ ਰੀਸ ਨਾ ਕਰੋ ਕਿਸੇ ਦੀ। ਇਸ ਦੇ ਵਿੱਚ ਨਾ ਮੈਂ ਸੋਚਦੀ ਹਾਂ ਭੈਣ ਜੀ, ਕਿ ਜਿਹੜੇ ਉਹ ਲੋਕ ਨੇ ਨਾ, ਜਿਹੜੇ ਇੱਕ ਦੂਜੇ ਨੂੰ ਚੱਕ ਵੀ ਦਿੰਦੇ ਆ, ਹਾਏ ਭੈਣ ਜੀ, ਉੱਥੇ ਦੇਖਿਆ ਤੁਸੀਂ ਕਿੰਨਾ ਸੋਹਣਾ ਸੀਗਾ ਉੱਥੇ, ਹੈ ਨਾ, ਸੀਗਾ ਤੇ ਭਾਈ ਉਹ ਅਫੋਰਡ ਕਰ ਸਕਦੇ ਆ, ਉਹਨਾਂ ਕੋਲ ਸੀਗਾ, ਅਸੀਂ ਨਹੀਂ ਕਰ ਸਕਦੇ, ਸਾਡੇ ਕੋਲ ਨਹੀਂ ਹੈ, ਹੈ ਨਾ। ਹਾਂਜੀ ਹਾਂਜੀ ਹਾਂਜੀ, ਆਪਦੀ ਪਹੁੰਚ ਦੇਖੋ, ਪਹੁੰਚ ਤੋਂ ਵੱਧ ਵੱਧ ਨਾ ਹੋਵੋ। ਹਾਂ, ਪਹੁੰਚ ਤੋਂ ਵੱਧ ਨਾ ਹੋਵੋ। ਹਾਂ, ਜਿੰਨਾ ਹੈਗਾ ਓਨਾ ਹੀ, ਜਿਵੇਂ ਆਂਦੇ ਮੈਨੂੰ ਚਾਦਰ ਬੰਨੋ ਲੱਤਾਂ, ਜਿੰਨਾ ਪਸਾਰੋ ਓਨੀ ਬਸ, ਓਨੀ ਇੱਕ ਬਸ, ਠੀਕ ਹੈ। ਸੋ ਤੁਹਾਡੇ ਮਤਲਬ ਕਹਿੰਦਾ ਹੈਗਾ ਵੀ ਕਿਸੇ ਦੀ ਰੀਸ ਨਾ ਕਰੋ। ਰੀਸ ਨਾ ਕਰੋ, ਬਿਲਕੁਲ ਰੀਸ ਨਾ ਕਰੋ, ਆਪਣੀ ਚਾਦਰ ਵੇਖੋ ਤੇ ਰੀਸ ਨਾ ਕਰੋ, ਪਹਿਨਣ ਦੀ ਰੀਸ ਨਾ ਕਰੋ, ਬਸ ਕੁਛ ਨਾ, ਰੀਸ ਨਾ ਕਰੋ ਜੀ, ਆਪਦੀ ਬਚਤ ਕਰੋ ਜਿੰਨੀ ਵੀ ਹੋ ਸਕਦੀ ਹੈ। ਠੀਕ ਹੈ, ਬਿਲਕੁਲ ਠੀਕ ਹੈ। ਥੈਂਕ ਯੂ ਸੋ ਮਚ ਭਾਈ, ਬਹੁਤ ਚੰਗੀ ਸਲਾਹ ਹੈਗੀ ਹੈ, ਬਚਤ ਕਰੋ ਜਿੰਨੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਹੈਲੋ, ਜਦ ਤੱਕ ਤੁਹਾਡੇ ਕੋਲ ਆਵਾਜ਼ ਪਹੁੰਚਣੀ ਹੈ, ਫੋਨ ਕੱਟਿਆ ਜਾਣਾ ਜੀ। ਸਤਿ ਸ਼੍ਰੀ ਅਕਾਲ, ਕੌਣ ਗੱਲ ਕਰ ਰਹੇ ਹੋ? ਹੈਲੋ, ਹਾਂਜੀ ਹਾਂਜੀ, ਕੌਣ ਬੋਲ ਰਹੇ ਹੋ ਜੀ? ਕਮਲਪ੍ਰੀਤ ਕੌਰ ਬੋਲ ਰਹੀ ਹਾਂ। ਹਾਂਜੀ ਕਮਲਪ੍ਰੀਤ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਸਰ, ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਬਿਲਕੁਲ ਠੀਕ। ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ? ਕੈਨੇਡਾ ਤੋਂ, ਵਿਨੀਪੈਗ ਤੋਂ ਜੀ। ਕੈਨੇਡਾ ਵਿਨੀਪੈਗ ਤੋਂ, ਹਾਂਜੀ। ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਦੱਸੋ, ਕੁਝ ਸਾਨੂੰ ਸਲਾਹ ਦਿਓ। ਸਾਡੀ ਗੱਲ ਵਿੱਚ ਰਹਿ ਗਈ, ਅਸੀਂ ਪੁੱਛਣਾ ਸੀ ਰੀਤ ਦਾ ਪ੍ਰੋਗਰਾਮ ਕਿਉਂ ਨਹੀਂ ਆਉਂਦਾ ਜੀ? ਅੱਛਾ, ਰੀਤ ਦਾ ਪ੍ਰੋਗਰਾਮ ਬੰਦ ਹੋ ਗਿਆ ਜੀ? ਅੱਛਾ, ਹਾਂ, ਉਹਦਾ ਪ੍ਰੋਗਰਾਮ ਬੰਦ ਹੋ ਗਿਆ, ਬਿਲਕੁਲ, ਅੱਜ ਤੋਂ ਬਾਅਦ ਉਸ ਦਾ ਪ੍ਰੋਗਰਾਮ ਨਹੀਂ ਹੈਗਾ। ਸੋ ਹੋਰ ਦੱਸੋ, ਹੋਰ ਹੁਕਮ ਕਰੋ। ਬਸ ਜੀ ਇਹੀ ਪੁੱਛਣਾ ਸੀ, ਪਹਿਲਾਂ ਸਾਡੇ ਵਿੱਚ ਰਹਿ ਗਈ ਸੀ ਨਾ ਗੱਲ, ਅਸੀਂ ਪਹਿਲਾਂ ਵੀ ਕੀਤੀ ਸੀ। ਹਾਂਜੀ ਹਾਂਜੀ ਹਾਂਜੀ, ਅੱਛਾ ਬੰਦ ਹੋ ਗਿਆ। ਹਾਂ, ਉਹਦਾ ਪ੍ਰੋਗਰਾਮ ਅੱਜ ਤੋਂ ਬੰਦ ਹੋ ਗਿਆ ਜੀ। ਅੱਛਾ ਜੀ, ਠੀਕ ਹੈ, ਓਕੇ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ? ਅਸੀਂ ਕਲੀਵਲੈਂਡ ਤੋਂ ਜਸਪਾਲ ਬੋਲਦੀ ਜੀ। ਹਾਂਜੀ ਜਸਪਾਲ ਜੀ, ਜੀ ਅਸੀਂ ਫੋਨ ਬਹੁਤ ਵਾਰੀ ਬਣਾਇਆ ਸ਼ੈਲੀ ਨੂੰ, ਮਿਲਦਾ ਨਹੀਂ ਗਾ। ਦੱਸੋ ਜੀ, ਹੁਕਮ ਕਰੋ। ਹਾਂਜੀ ਹੁਕਮ ਕਰੋ, ਅਸੀਂ ਪੁੱਛਣਾ ਵੀ ਬਲੱਡ ਪ੍ਰੈਸ਼ਰ ਜ਼ਿਆਦਾ ਆ ਤੇ ਵੀ ਉਹਦੇ ਵਾਸਤੇ ਕਿਹੜੀ ਦਾਰੂ ਦੱਸਦੇ ਹੁੰਦੇ ਲੋਕ, ਤੇ ਉਹ ਪੁੱਛਣਾ ਚਾਹੁੰਦੇ ਅਸੀਂ ਕਿ ਇੱਕ
ਹੈਗਾ ਨਾ ਕਲਸਟਰ ਜ਼ਿਆਦਾ ਆ। ਅੱਛਾ, ਇਹ ਦੋਨੋਂ ਅਸੀਂ ਦੱਸ ਚੁੱਕੇ ਹਾਂ। ਸਾਂਝ ਦਿਲਾਂ ਦੀ ਪ੍ਰੋਗਰਾਮ ਯੂਟਿਊਬ ਤੇ ਗੈਟ ਪੰਜਾਬੀ USA ਟਾਈਪ ਕਰੋ ਔਰ ਸਾਂਝ ਦਿਲਾਂ ਦੇ ਪੁਰਾਣੇ ਜਿਹੜੇ ਐਪੀਸੋਡ ਆ ਉੱਥੇ ਤੁਹਾਨੂੰ ਬਲੱਡ ਪ੍ਰੈਸ਼ਰ ਦਾ ਵੀ ਨੁਕਤਾ ਮਿਲੇਗਾ ਤੇ ਕੋਲੇਸਟ੍ਰੋਲ ਦਾ ਵੀ ਮਿਲੇਗਾ। ਆਹ ਕੱਲ ਨੂੰ ਪ੍ਰੋਗਰਾਮ ਆਊਗਾ ਨਾ 2:30 ਵਜੇ। ਹਾਂਜੀ, ਤੇ ਕੱਲ ਨੂੰ ਇਹ ਨੁਕਤਿਆਂ ਦਾ ਟਾਈਮ ਹੈ ਤੇ ਸਾਡੀ ਇਹੀ ਅਵੇਰਮਾਨੀ ਵੀ ਫੋਨ ਨੰਬਰ ਲੈਣਾ ਤਾਂ ਲੈ ਲਓ ਸਾਡਾ ਤੁਸੀਂ। ਨਹੀਂ ਭੈਣ ਜੀ, ਮੈਂ ਇਦਾਂ ਫੋਨ ਨੰਬਰ ਲੈ ਕੇ ਕਾਲ ਕਰਕੇ ਨਹੀਂ ਦੱਸਦੀ ਕਿਸੇ ਨੂੰ ਵੀ ਨਹੀਂ ਦੱਸਦੀ। ਔਰ ਹਾਂਜੀ, ਔਰ ਮੈਂ ਤੁਹਾਨੂੰ ਦੱਸਣਾ ਚਾਹਨੀ ਆ ਕਿ ਕੋਈ ਵੀ ਤੁਸੀਂ ਪ੍ਰੋਗਰਾਮ ਅਸੀਂ ਬਲੱਡ ਪ੍ਰੈਸ਼ਰ ਔਰ ਕੋਲੇਸਟ੍ਰੋਲ ਬਾਰੇ ਦੱਸ ਚੁੱਕੇ ਹਾਂ। ਸੋ ਯੂਟਿਊਬ ਤੇ ਜਾ ਕੇ ਗੈਟ ਪੰਜਾਬੀ USA ਟਾਈਪ ਕਰਵਾਓ, ਉੱਥੇ ਸਾਡੇ ਐਪੀਸੋਡ ਪਏ ਨੇ, ਉੱਥੋਂ ਲੱਭ ਲਵੋ ਤੁਸੀਂ। ਹਾਂਜੀ, ਲੱਭ ਲਾਂਗੇ, ਉਹ ਤਾਂ ਫਿਰ ਅਸੀਂ ਈਮੇਲ ਕਰ ਦੇਾਂਗੇ ਤੁਹਾਨੂੰ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਪਲੀਜ਼ ਕਰ ਦਿਓ ਜੀ। ਮੈਨੂੰ ਪਤਾ ਹੈ ਫੋਨ ਨਹੀਂ ਮਿਲਦਾ ਔਰ ਤੁਹਾਡਾ ਦਿਲ ਕਰਦਾ ਹੈ, ਸੋ ਇਸ ਕਰਕੇ ਮਾਫੀ ਚਾਹਨੀ, ਕਈ ਵਾਰੀ ਕਾਲ ਨਹੀਂ ਲੈ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੌਣ ਗੱਲ ਕਰ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ? ਹੈਲੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਹਾਂਜੀ, ਮੈਂ ਨਾ ਕਾਲ ਕਰਨੀ ਫੋਨ ਭੇਜਿਆ ਸੀ ਅੱਗੇ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈ ਸ਼ੈਰੀ ਜੀ, ਮੈਂ ਤੁਹਾਨੂੰ ਧੰਨਵਾਦ ਕਰਦੀ ਹਾਂ, 15 ਮਿੰਟ ਤੁਸੀਂ ਪ੍ਰੋਗਰਾਮ ਵਧਾ ਦਿੱਤਾ। ਅੱਛਾ ਜੀ, ਟਾਈਮ ਪਾਸ ਹੋ ਗਿਆ, ਵਧੀਆ ਹੈ ਨਾ? ਹਾਂਜੀ ਹਾਂਜੀ, ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ? ਮੈਂ ਨਾ ਫੋਨ ਨੰਬਰ ਦਿੱਤਾ ਸੀ, ਮੈਂ ਸ਼ਰਾਬ ਤੋਂ ਪਰੇਸ਼ਾਨ ਸੀਗੀ, ਉਹਦਾ ਮੈਨੂੰ ਨਾ ਕੋਈ ਆਨਸਰ ਨਹੀਂ ਅਜੇ ਮਿਲਿਆ, ਤੇ ਮੈਨੂੰ ਇੱਕ ਈਮੇਲ ਰਿਕੁਐਸਟ ਹੈ, ਇੱਕ ਈਮੇਲ ਕਰਾ ਦਿਓ ਪਲੀਜ਼, ਕਿਉਂਕਿ ਮੈਨੂੰ 3-4 ਆਉਂਦਾ ਨਹੀਂ ਨਾ ਈਮੇਲ। ਅੱਛਾ, ਫੋਨ ਨੰਬਰ ਦਿਓ ਮੈਨੂੰ। 646 ਹਾਂਜੀ 291 ਠੀਕ ਹੈ, ਠੀਕ ਹੈ ਭੈਣ ਜੀ, ਫਿਕਰ ਨਾ ਕਰੋ, ਕਰਦੇ ਹਾਂ ਤੁਹਾਨੂੰ। ਥੈਂਕ ਯੂ ਜੀ, ਮੈਨੂੰ ਫੋਨ ਕਰ ਦਿਓ। ਨੋ ਪ੍ਰੋਬਲਮ, ਨੋ ਪ੍ਰੋਬਲਮ ਜੀ। ਕੀ ਗੱਲ ਆਈ ਸੀ ਮੇਰੇ ਦਿਮਾਗ 'ਚ, ਕੋਈ ਗੱਲ ਚੱਲ ਰਹੀ ਸੀਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸ਼ੈਰੀ ਦੱਸਾ ਜੀ। ਜੀ, ਕੌਣ ਬੋਲ ਰਹੇ ਹੋ? ਹਾਂਜੀ, ਮੈਂ ਰਾਜਦਿੰਦਰ ਕੌਰ ਬੋਲ ਰਹੀ ਹਾਂ ਜੀ, ਵਰਜੀਨੀਆ ਤੋਂ। ਹਾਂਜੀ ਜੀ। ਹਾਂਜੀ, ਤੁਹਾਡੀ ਗੱਲ ਸੁਣ ਰਹੇ ਸੀ ਬੱਚਤ ਬਾਰੇ। ਹਾਂਜੀ, ਵਾਕਈ ਬੱਚਤ ਕਰਨੀ ਚਾਹੀਦੀ ਆ, ਕਿਸੇ ਦੀ ਕਾਪੀ ਨਹੀਂ ਕਰਨੀ ਚਾਹੀਦੀ, ਕਿਸੇ ਦੀ ਕਾਪੀ ਨਹੀਂ ਕਰਨੀ ਚਾਹੀਦੀ। ਆਪਣੀ ਬੋਲੀ, ਆਪਣੀ ਪਹਿਚਾਨ, ਪੰਜਾਬੀ ਹਰ ਮਹਿਫਿਲ ਦੀ ਜਾਨ, ਪੰਜਾਬੀਆਂ ਦੀ ਹੈ ਵੱਖਰੀ ਸ਼ਾਨ।